ਪਹਿਲਾਂ ਚਾਜੂ ਬਿਲਕੁਲ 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 ਪਹਿਲੀਆਂ ਚ ਹਾਂ ਪਹਿਲਾਂ ਚਾਜੂਗਾ ਬਿਲਕੁਲ ਔਰ ਉਹ ਆਇਡੈਂਟੀਫਾਈ ਕਰਤਾ ਉਹਨਾਂ ਨੇ ਜਿਨ੍ਹਾਂ ਨੇ ਸ਼ੋਅ ਦੇ ਵਿੱਚ ਜਦੋਂ ਜਿੱਤ ਕੇ ਨੇ ਆਪਦਾ ਵਿਖਾ ਕੇ ਉਹ ਆਇਡੈਂਟੀਫਾਈ ਕਰਦਾ ਵੀ ਹੋਰ ਸਾਰੀ ਥੋੜੀ ਵਿਚਾਰਚਰੀ ਹੋ ਜਾਂਦੇ ਜੀ ਚੈਂਪੀਅਨ ਬਣੇ ਇੰਨੀ ਵਾਰੀ ਤਾਂ ਉਹਦੇ ਵਿੱਚ ਤਾਂ ਹੈ ਹੀ ਹੈ ਨਾ ਪਹਿਲਿਆਂ ਦੇ ਜਿੰਨੇ ਵੀ ਜਾਨਵਰ ਲੁਪਸ ਪੱਟਿਆ ਨਹੀਂ ਕੁਦਰਤ ਤੋਂ ਹੀ ਆਇਆ ਮੈਂ ਕਹਿੰਦਾ ਜੀ ਕੋਈ ਲੱਭ ਦੇ ਆਪਾਂ ਨਵਾ ਦਿੰਦੇ ਕੋੜਾ ਜੇ ਸਰੋਂ ਦੇ ਦਾਣੇ ਜਿੰਨਾ ਲੱਭ ਦੇ ਦੇ ਛਿਪਕਾ ਆਪਾਂ ਜ਼ਿੰਮੇਵਾਰ ਕੋੜਾ ਲਗਾ ਨਹੀਂ ਪਾ ਸਕਦਾ ਤੁਸੀਂ ਰੱਖ ਦੇ ਜੀ ਫਿਰ ਬੈਂਚ ਕਿੰਨੀ ਹਾਈਟ ਹੋਗੀ ਬਾਈ ਇਹਦੀ ਇਸ ਤਾਰ ਤੋਂ ਬਾਹਰ ਹੈ ਜੀ हाँ बच्चे आल इंडिया के बहुत ही खूबसूरत घोड़ियां दे विच्चों एक सज्जनों नुकरा घोड़ा बादशाह डोडा वाले प्रिंस घोड़े का बच्चा ये बिक के सज्जनों चलिया गया पंजाबे पिंड बिलकुल लंबी दे नेड़े चलिया गया ये सज्जनों इहदा हुसन ते हत्थां च चक्के हुए सर्टिफिकेट ये चैंपियन होने की गवाही भर दिया सज्जनों एक नहीं दो नहीं तीन नहीं चार थावां दे उत्तों मालकां दे दसण दे मुताबक सज्जनों ये जेतू आ शोआं दा वैसे कोई गल भी नहीं कहण दी रह जांदी ये हुसन अगे बहुत कमाल दा स्पॉटलैस घोड़ा है हाइट मालकां ने तुहानू पहलां ही दसती है कहिंदे भी 67+ इस घोड़े की हाइट आ ये बच्चे मैं अखी देखे आ बहुत कमाल बच्चे आते सोहने सजनों ये पंजाबे पिंड दे विच दो भरा सके इकट्ठे रहिंदे आ दोनों भरावां ने शौक आ घोड़े रखण दा दाता इन्हां दीआं बादशाहियां नूं सलामत रखे किन्नी फीस ते छड्डणगे की सहूलतां देणगे तुहानूं सारी गल्लबात आपां करदे आ खुल के इंटरव्यू नूं टाइम लगेगा पर तुहानूं स्वाद आऊगा गल्लां सुणन दा दोनों भरावां दीआं आ जाओ आपां गल्लबात भी करदे आ दोने वीरे वीरे आ तुहाडे सामने स्क्रीन ते खड़े आ बाई हुणां नाल गल्लबात भी करदे आ ते नाल दी नाल इक घोड़ा या रुक जो एक घोड़ा तुहानूं होर भी दिखा दिया उहदे बारे भी करदे आ गल इहदी किन्नी हाइट होगी बाई भला इहदी हाइट हैगी जी 64+ 65 दे आस पास है जी इधरले पासे ते लो जी सजणों मालकां ने इहदी हाइट तुहानूं दसदी है कहिंदे 64+ है ये बादल साह वाले राज हंस घोड़े का बच्चा DNA पास है सजणों इहदी फीस भी किन्नी आ इहदे बारे भी की सोचदे आ मालक ब्रीडिंग सर्विस वास्ते वह भी तुहाडे नाल गलबात कराउंदे आ पहलां करदे आ वेलकम मिलदे आ शर्मा भरावां नूं आ जाओ मेरे हाथ दे विच सजणों सर्टिफिकेट आ पिंड पंजाबे दे विच लंबी दे बिल्कुल नाल पिंड पै जांदा रोशन शर्मा जी दे घरे आए आ दो भरा दोने बड़े प्यार नाल रहिंदे आ खेतीबाड़ी करदे आ शर्मा जी होणी ते नाल घोड़े पालण दा शौक आ मेरे हाथ च सर्टिफिकेट आ सर्टिफिकेट आ बादशाह घोड़े दे बादशाह घोड़े ने पहला स्थान आ देखो हासिल कीता सर्टिफिकेट आ बाली सर्टिफिकेट आ डिग पे डिगी जांदे आ हजे मेरे हत्थां चों आ देखो मैं मोटे मोटे दस दिना बाले तो देखो स्टैलियन नुकरा पहली पोजिशन ये 15वां अश्व मेला हनुमानगढ़ तो हनुमानगढ़ तो पहले नंबर पर आया फिर ये 27 फरवरी 2020 नूं यही घोड़ा चैंपियनशिप दे विचों आया दूसरे नंबर पर आ देखो दूसरे नंबर पर आया चंगी ब्रीड दे सर्टिफिकेट मतलब बहुत कमाल इस घोड़े दी बटाले तो आया 2020 यही घोड़ा च एक बटाले होया सी सरकारी मेला आ मैनू पूरा चंगी तरह चेता ये सरकारी शो होया सीगा जिदे चों यही घोड़ा सैकंड नंबर ते आया तो यह बादशाह घोड़ा बहुत मुकसर एरिए दे विच इहने तहलका मचा के रख्या ब्रीडिंग दा बच्चे पैदा करन वाला लोहड़ा लिया के रख्या इसे घोड़े ने अज यह घोड़ा हुण पंजाबा पिंड दे विच आ गया लंबी दे बिल्कुल नाल पंजाबा पिंड है शर्मा ब्रदर दे कोले आ गया आपां भरावां नूं मिलदे आ चाचा जी आ जाओ तुसीं भी आ जाओ चाचा जी आ जाओ आ जाओ आ जाओ आ जाओ आ जाओ आ जाओ मिलदे आ आपां दोनों भरावां नूं आ देखो गल दे विच पाए हुए आ इस वक्त घोड़े दे बाई तुहाडे चों दोनों चों गल वड्डा बाई करूगा कीने दे पास आ देख लो ऐ हुंदी है गल्लबात भरावां दी आपस में चाचा जी तुम भी आओ पूरे आए नहीं गल चाचा जी भी आ लो
ਬਾਈ ਰੋਸ਼ਨ, ਬਾਈ ਵੱਡਾ ਬਾਈ ਰੋਸ਼ਨ ਸ਼ਰਮਾ, ਛੋਟਾ ਬਾਈ ਪ੍ਰਵੀਨ ਸ਼ਰਮਾ, ਹਾਂਜੀ ਬਾਈ ਪ੍ਰਵੀਨ ਸ਼ਰਮਾ, ਚਾਚਾ ਜੀ ਦਾ ਨਾਂ ਤਰਲੋਕ ਸ਼ਰਮਾ, ਤਰਲੋਕ ਸ਼ਰਮਾ। ਚਾਚਾ ਜੀ ਪਹਿਲੀ ਤਾਂ ਗੱਲ ਨਾ ਤੁਹਾਨੂੰ ਇਸ ਗੱਲ ਦੀਆਂ ਵਧਾਈਆਂ ਵੀ ਦੋਨਾਂ ਭਰਾਵਾਂ ਦੀ ਬਣਦੀ ਬਹੁਤ ਹੈ ਤੇ ਜਿਹਦੇ ਘਰੇ ਭਰਾਵਾਂ ਦੀ ਬਣਦੀ ਆ ਬਰਕਤਾਂ ਉਹਦੇ ਘਰੇ ਹੀ ਆਉਂਦੀਆਂ। ਇੱਕ ਚ ਹੀ ਬਰਕਤ ਹੈ ਨਾ ਬਾਈ, ਇੱਕ ਚ ਹੀ ਬਰਕਤ ਆ ਬਣਦੀ ਆ, ਗਾਂ ਤੁਹਾਡੇ ਬੱਚਿਆਂ ਦੀ ਆਪਸ ਵਿੱਚ ਬਹੁਤ ਬਣਦੀ ਆ। ਕਿਰਪਾ ਜੀ ਮਹਾਰਾਜ ਦੀ, ਹੈ ਨਾ ਬਾਈ, ਬਿਲਕੁਲ। ਤੇ ਜਿੱਥੇ ਫਿਰ ਐਡਾ ਹੈ ਤੇ ਉੱਥੇ ਸਰਟੀਫਿਕੇਟ ਤਾਂ ਫਿਰ ਛੋਟੀ ਗੱਲ ਰਹਿ ਗਈ, ਹੈ ਨਾ। ਇਹ ਵੀ ਬਸ ਰੱਬ ਦੀ ਫਿਰ ਨਿਆਮਤ ਹੈ ਜੀ, ਉਹਨੇ ਬਖਸ਼ਿਆ, ਉਹਨੇ ਬਖਸ਼ਿਆ। ਤੇ ਘੋੜਾ ਆ ਗਿਆ ਆਪਣੇ ਕੋਲੇ, ਫਿਰ ਬਾਦਸ਼ਾਹ ਆਪਣੇ ਕੋਲੇ, ਘੋੜਾ ਬਾਦਸ਼ਾਹ ਆਪਣੇ ਕੋਲੇ ਆ ਗਿਆ। ਇਹ ਮੈਂ ਫਰਮਾ ਕੇ ਆਇਆ ਸੀ ਸਰਪੰਚ ਸਾਹਿਬ ਕੋਲੇ। ਉਹ ਹਾਂ, ਤੁਸੀਂ ਸ਼ਾਇਦ ਫਰਮਾਇਆ ਸੀ ਉੱਥੇ, ਗੁਰੂ ਸਰ ਪਿੰਡ ਹੈ ਗਿੱਦੜਵੇ ਦੇ ਨਾਲ, ਹਾਂਜੀ ਸਰਪੰਚ ਸਟਾਰਟ ਫਾਰਮ ਸੀ ਤੇ ਉਹਨਾਂ ਦਾ ਸਰਪੰਚ ਮੇਵਾ ਸਿੰਘ ਕੋਲੇ ਸੀ, ਬਾਈ ਕਾਲਾ ਵੀ ਕਹਿ ਦਿੰਦੇ ਉਹਨਾਂ ਨੂੰ। ਹਾਂਜੀ ਹਾਂਜੀ, ਉਹਨਾਂ ਕੋਲੇ ਸੀਗਾ, ਉਹਨਾਂ ਕੋਲ ਸੀ ਘੋੜਾ। ਮੈਂ ਕਹਿੰਦਾ ਯਾਰ ਇਹ ਹੈਗਾ ਪ੍ਰਿੰਸ ਦਾ ਬੱਚਾ, ਪ੍ਰਿੰਸ ਡੋਡ ਵਾਲੇ ਦਾ ਬੱਚਾ ਜੀ, ਡਾਇਰੈਕਟ ਡੋਡ ਵਾਲੇ ਪ੍ਰਿੰਸ ਦਾ, ਤੇ ਹੈ ਵੀ ਬਾਈ ਨਾ ਪ੍ਰਿੰਸ ਦੀ ਕਾਪੀ ਹੋਈ ਆ। ਹਾਂ, ਪ੍ਰਿੰਸ ਦੀ ਕਾਪੀ, ਬਿਲਕੁਲ। ਸ਼ਰਮਾ ਜੀ, ਖੇਤੀਬਾੜੀ ਤਾਂ ਵੈਸੇ ਤੁਸੀਂ ਕਰਦੇ ਆ, ਹਾਂ, ਘੋੜਿਆਂ ਦਾ ਵੀ ਸ਼ੌਂਕ ਤੁਹਾਨੂੰ ਪੁਰਾਣਾ ਹੈ ਨਾ, ਹੈਗੇ ਤੁਹਾਡੇ ਕੋਲ ਘੋੜੇ ਕਾਫੀ ਟਾਈਮ, ਬਿਲਕੁਲ। ਇਹਦੇ ਮਗਰ ਫਿਰ ਕਿਵੇਂ ਲੱਗੇ, ਕਦੋਂ ਦੇ ਲੱਗੇ ਇਹ? ਫਿਰ ਬਾਈ ਜੀ ਜਿਵੇਂ ਐਂ ਕਹਿ ਲਓ ਵੀ ਰੱਬ ਵੱਲੋਂ ਕੋਈ ਕਿਰਪਾ ਹੀ ਹੋਈ, ਨਹੀਂ ਤਾਂ ਅੱਜ ਜਿੰਨੀ ਹੁਣ ਘੋੜਿਆਂ ਦੇ ਵਿੱਚ ਦੌੜ ਲੱਗੀ ਹੋਈ ਹੈ ਤੇ ਚਾਰ ਵਾਰ ਦਾ ਚੈਂਪੀਅਨ ਹੋਣਾ ਜੀ ਤੇ ਆਪਣੇ ਘਰੇ ਆ ਜਾਣਾ, ਇਹ ਤਾਂ ਫਿਰ ਕੋਈ ਗੌਡ ਗਿਫਟ ਹੀ ਸੀ। ਤੇ ਜਾਂ ਉਹ ਭਰਾ ਨੇ ਜਿਹਨੇ ਗਿਫਟ ਦੇ ਦਿੱਤਾ ਆਪਾਂ ਨੂੰ, ਸਰਪੰਚ ਸਾਹਿਬ ਨੇ, ਉਹਨਾਂ ਦਾ ਧੰਨਵਾਦ, ਉਹਨਾਂ ਦਾ ਧੰਨਵਾਦ ਹੈ ਜਿਹਨਾਂ ਨੇ ਦਿੱਤਾ ਜੀ। ਮੈਂ ਕਹਿੰਦਾ ਜੀ ਆ ਲੱਗੇ ਹੋਏ ਨੇ ਟੈਗ ਘੋੜੇ ਦੇ ਉੱਪਰ ਦੌੜਨ ਦੇ ਉੱਪਰ, ਇਹ ਅੱਜ ਥੋੜ੍ਹੀ ਗਰਮੀ ਸੀ ਤਾਂ ਉਹ ਗਰਮੀ ਕਰਕੇ ਮਤਲਬ ਥੋੜ੍ਹਾ ਕਾਲਾ ਜਿਹਾ ਪੈਂਦਾ, ਨਹੀਂ ਤਾਂ ਇਹ ਤਾਂ ਬਾਈ ਜੀ ਇਹਦੀ ਧੌਣ ਤੇ ਪੂਰੇ ਨਹੀਂ ਆਉਂਦੇ ਜਿੰਨੇ ਇਹਦੇ ਕੋਲੇ ਹੋ ਰਹੇ, ਦੋ ਵਾਰੀ ਹੋਰ ਪਾਉਣ ਵਾਲੇ ਆ। ਮਤਲਬ ਇਹ ਕਾਲਾ ਪੈਂਦਾ, ਮੈਂ ਮੁੰਡਿਆਂ ਤੋਂ ਦੋ ਹੀ ਪਵਾਏ ਆ ਤੇ ਕੁਛ ਪਾਉਣ ਪੂਣ ਲੱਗੇ ਕਾਲਾ ਜਿਹਾ ਪਾਵਾਂ, ਚਲੋ ਥੋੜ੍ਹਾ ਜਿਹਾ ਅਨਕੰਫਰਟੇਬਲ ਫੀਲ ਕਰਦਾ ਜਾਨਵਰ, ਗਰਮੀ ਹੈ ਨਾ। ਤਾਂ ਇਹ ਤਾਂ ਚਾਰ ਹੈ ਜੀ, ਇਹਦੇ ਕੋਲ ਚਾਰ ਥਾਵਾਂ ਦਾ ਇਹ ਵਿੰਨ ਗਿਆ ਜੀ। ਮਤਲਬ ਉਹ ਜਿਵੇਂ ਪੜ੍ਹ ਰਹੇ ਹੋ ਤੁਸੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਹਾਰਸ ਬਰੀਡ ਸੋਸਾਇਟੀ ਪੰਜਾਬ, ਸਰਟੀਫਿਕੇਟ ਵੀ ਹੈ ਤੁਹਾਡੇ ਕੋਲ? ਹਾਂਜੀ ਹਾਂਜੀ। ਅਜੇ ਮੈਂ ਦੋ ਪਵਾਏ ਨਹੀਂ ਕਿ ਜਾਣ ਕੇ ਵੀ ਬਾਲਾ ਕਰਦਾ ਸੀ ਮੈਂ, ਜਿਵੇਂ ਕਹਿੰਦੇ ਵੀ ਹੁਣ ਇਹਦੀ ਕਿਸੇ ਨੂੰ ਕੀ ਦੱਸਣ ਦੀ ਲੋੜ ਹੈ, ਨਹੀਂ ਇਹਨੂੰ ਜਾਣਦੇ ਆ, ਜਾਣਦੇ ਆ, ਜਾਣਦੇ ਆ, ਜਾਣਦੇ ਆ, ਜਾਣਦੇ। ਮੈਨੂੰ ਸ਼ਰਮਾ ਜੀ ਇੱਕ ਗੱਲ ਹੋਰ ਦੱਸੋ ਵੀ ਇਹ ਨਾ ਚੈਂਪੀਅਨ ਬਣ ਗਿਆ, ਉਸ ਤੋਂ ਬਾਅਦ ਇਹ ਤੁਹਾਡੇ ਕੋਲ ਬੱਚਿਆਂ ਦਾ ਰਿਕਾਰਡ ਆਇਆ, ਇਹਦੇ ਬੱਚੇ ਵੀ ਬਹੁਤ ਚੰਗੇ, ਬੱਚੇ ਬਹੁਤ, ਅਸੀਂ ਜਾਣਦੇ ਹਾਂ ਸਾਡੇ ਮਿੱਤਰਾਂ ਕੋਲੇ ਬੱਚੇ ਆ, ਅਸੀਂ ਤਾਂ ਹੀ ਉਹਨਾਂ ਨੂੰ ਮਤਲਬ ਤਾਂ ਹੀ ਆਪਾਂ ਇਹਦੇ ਫੈਨ ਜ਼ਿਆਦਾ ਸੀ ਪਹਿਲਾਂ ਤੋਂ, ਇਕੱਲਾ ਜਿੱਤਣ ਕਰਕੇ ਨਹੀਂ, ਬੱਚੇ ਵੀ ਬਹੁਤ ਚੰਗੇ ਚੱਲਦੇ ਆ। ਹੋਰ ਚੀਜ਼ ਆ, ਜਿਹਦੀ ਬਰੀਡ ਦੇ ਵਿੱਚ ਬੱਚੇ ਤਾਂ ਬਹੁਤ ਹੀ ਸੋਹਣੇ ਆਏ ਜੀ, ਬਹੁਤ ਹੀ ਸੋਹਣੇ ਬੱਚੇ ਆਏ ਆ, ਔਰ ਬਹੁਤ ਕੁਛ ਲੋਕ ਦੂਰ ਦੂਰ ਦੇ ਬੰਦੇ ਲੈ ਗਏ, ਕੁਛ ਨੇ ਪਾਲ ਲਿਆ ਆਪਦੇ ਕੋਲ ਹੀ, ਬਿਕੋਜ਼ ਇਹਦੀ ਇੱਛਾ ਹੁੰਦੀ ਵੀ ਆਪਣੇ ਆਸਟ੍ਰੇਲੀਅਨ ਬਣੇ, ਆਪਣੇ ਆਪਣੇ ਪਰਪਸ ਨੇ ਲੋਕਾਂ ਦੇ, ਬਹੁਤ ਘੈਂਟ ਬੱਚੇ ਆ ਜੀ। ਇੱਕ ਇਹਦੇ 'ਚ ਖਾਸੀਅਤ ਹੋਰ ਆ ਜਿਹੜੀ ਮਾਰਕੀਟ ਦੇ ਵਿੱਚ ਆਮ ਚਰਚਾ, ਇਹਦੇ ਤੋਂ ਕੋਈ ਛਿਵਕਾ ਛੁਵਕਾ ਪੱਟਿਆ ਨਹੀਂ, ਇਹ ਕੁਦਰਤ ਤੋਂ ਹੀ ਆਏ ਆ। ਮੈਂ ਕਹਿੰਦਾ ਜੀ ਕੋਈ ਲੱਭ ਦੇ ਆਪਾਂ ਨਵਾ ਦਿੰਦੇ ਘੋੜਾ, ਜੇ ਸਰੋਂ ਦੇ ਦਾਣੇ ਜਿੰਨਾ ਲੱਭ ਦੇ ਤੇ ਛਿਪਕਾ ਆਪਾਂ ਜ਼ਿੰਮੇਵਾਰ, ਇਸ ਗੱਲ ਦੀ ਸਰੋਂ ਦੇ ਦਾਣੇ ਜਿੰਨਾ ਵੀ ਆਪਾਂ ਨਵਾ ਕੇ ਛੱਡ ਦਿੰਦੇ ਹਾਂ। ਮਤਲਬ ਕੋਈ ਆਪਾਂ ਕੋਈ ਐਵੇਂ ਦੇਖੋ, ਆਪਣੇ ਨਾ ਮਹਾਰਾਜ ਦੀ ਪੂਰੀ ਕਿਰਪਾ ਜੀ ਪਰਿਵਾਰ ਤੇ, ਆਪਾਂ ਸ਼ੌਂਕ ਨਾਲ ਲਿਆਂਦਾ, ਸ਼ੌਂਕ ਨਾਲ ਲੋਕਾਂ ਨੂੰ ਵਿਖਾਇਆ, ਲਿਆਉਣ ਨੂੰ ਘੋੜਾ ਪਾਉਂ ਕਿਹੜਾ ਲਿਆ ਨਹੀਂ ਸਕਦੇ, ਆਪਣੀ ਇੱਛਾ ਸੀ ਜੇ ਲਿਆਉਣਾ ਤਾਂ ਫਿਰ ਸਿਰੇ ਹੀ ਕਰਨਾ ਤੇ ਆਪਾਂ ਮਹਾਰਾਜ, ਹਾਂ ਸਿਰੇ ਚਾਰ ਵਾਰ ਦਾ ਚੈਂਪੀਅਨ ਹੋਣਾ ਇੱਕ ਆਪਦੇ ਆਪ 'ਚ ਹੀ ਮਤਲਬ ਬਹੁਤ ਵੱਡੀ ਗੱਲ ਆ ਵੀ ਜਿੱਥੇ ਵੀ ਗਿਆ ਲੈ ਕੇ ਹੀ ਮੁੜਿਆ, ਲੈ ਕੇ ਬਿਲਕੁਲ ਲੈ ਕੇ ਮੁੜਿਆ। ਇੱਕ ਵਾਰੀ ਹੋ ਗਿਆ, ਸਭ ਤੋਂ ਜਿਹੜਾ ਹੈਗਾ ਸਟ੍ਰਿਕਲੀ ਹੁੰਦੀ ਹੈ ਕੁਆਲੀਫਿਕੇਸ਼ਨ ਫਾਈਨਲ ਬਟਾਲੇ, ਤੁਹਾਨੂੰ ਵੀ ਸ਼ਾਇਦ ਪਤਾ ਹੋਣਾ, ਉਹ ਸਰਕਾਰੀ ਸਰਕਾਰੀ ਹੈ, ਉੱਥੇ ਤਾਂ ਚਲੋ ਪਤਾ ਨਹੀਂ ਲੋਕ ਕਰਦੇ ਆ ਨਹੀਂ ਕਰਦੇ, ਮੈਨੂੰ ਨਹੀਂ ਪਤਾ, ਲੋਕ ਪਰ ਦੂਜਿਆਂ ਦਾ ਮਾੜਾ ਮੋਟਾ ਕਹਿ ਦਿੰਦੇ ਆ, ਪਰ ਬਟਾਲੇ ਤੋਂ ਵੀ ਆਹ ਦੇਖ ਲਓ ਤੁਹਾਡੇ ਸਾਹਮਣੇ ਵਿੰਗ ਪੋਜੀਸ਼ਨ ਲੈ ਕੇ ਆਇਆ ਜੀ, ਬਟਾਲੇ ਤੋਂ ਸੈਕੰਡ ਪੋਜੀਸ਼ਨ, ਸੈਕੰਡ ਪੋਜੀਸ਼ਨ ਉੱਥੇ ਆਲ ਇੰਡੀਆ ਦਾ, ਆਲ ਇੰਡੀਆ ਦਾ ਸੀ, ਬੜਾ ਟਫ ਉਹ ਹੁੰਦਾ ਕਹਿ ਲਓ, ਉਹ ਜਿਹੜੇ ਉਹਨਾਂ ਦਾ ਮਤਲਬ ਟੈਸਟਿੰਗ ਕਹਿ ਲਓ ਜਾਂ ਜੋ ਵੀ ਹੈਗਾ, ਬੜਾ ਟਫ ਆ ਸਿਸਟਮ ਉਹਨਾਂ ਦਾ, ਉੱਥੋਂ ਵੀ ਸੈਕੰਡਲੀ ਆਇਆ ਜੀ, ਕਿਉਂਕਿ ਉੱਥੇ ਆਮ ਜਿਹੜੇ ਸਰਕਾਰੀ ਸ਼ੋਅ ਹੁੰਦੇ ਆ ਨਾ, ਉੱਥੇ ਵੀਰੇ ਡਾਕਟਰ ਮੈਡੀਕਲੀ ਵੀ ਘੋੜੇ ਨੂੰ ਚੈੱਕ ਕਰਦੇ, ਹਾਂ ਮੈਡੀਕਲੀ ਵੀ ਚੈੱਕ ਕਰਦੇ ਜੀ, ਔਰ ਉਹਦਾ ਸੁਭਾਅ ਵੀ ਚੈੱਕ ਕਰਦੇ ਜੀ, ਉਹਦੀ ਸਾਰੀ ਪਰਫਾਰਮੈਂਸ ਹੀ ਚੈੱਕ ਕਰਦੇ ਜੀ, ਟੋਟਲ ਦੇ ਖੜਨ ਦਾ, ਉਹਦੇ ਤੁਰਨ ਦਾ, ਉਹਦੀ ਮਤਲਬ ਅਗਰੈਸਿਵ ਕਿੰਨੀ ਕੁ ਹੈ, ਉਹ ਮਤਲਬ ਗੁੱਸੇ 'ਚ ਕਿੰਨਾ ਕੁ ਆਉਂਦਾ, ਸਾਰਾ ਕੁਛ ਹੀ ਹੁੰਦਾ ਜੀ, ਸਾਰੇ ਟੈਸਟਾਂ 'ਚੋਂ ਨਿਕਲਿਆ ਹੋਇਆ। ਉਸ ਤੋਂ ਬਾਅਦ ਆ ਗਿਆ ਤੁਹਾਡੇ ਕੋਲ, ਹਾਂਜੀ, ਅਤੇ ਸ਼ਰਮਾ ਜੀ ਫਿਰ ਫੀਸ ਫੂਸ ਕਿੰਨੀ ਰੱਖਦੀ ਹੈ? ਜਿਹੜੀ ਇਸ ਘੋੜੇ ਦੀ ਫੀਸ ਆ ਉਹ 16,000 ਤੋਂ ਵਧਾ ਕੇ ਮਾਲਕਾਂ ਨੇ 21,000 ਰੁਪਈਆ ਹੁਣ ਕਰਤੀ ਆ। ਆਏ ਗਿਆ ਤਾਂ ਪੂਰਾ ਉਹਦੇ 'ਚ ਮਾਨਤਾਨ ਵੀ ਕਰਦੇ ਆ ਜੀ, ਕੋਈ ਬੰਦਾ ਦੂਰੋਂ ਆ ਜਾਂਦੇ ਆ ਭਰਾ, ਕੋਈ ਜ਼ਿਆਦਾ ਸ਼ਾਮ ਨੂੰ ਨਹੀਂ ਮੁੜਿਆ ਜਾਂਦਾ ਜਾਂ ਕੋਈ ਉਹਨੂੰ ਕੋਈ ਅੱਗੇ ਟਾਈਮ ਲੱਗਦਾ ਹੁੰਦਾ, ਉਹ ਆਪਣੇ ਕੋਲ ਇੱਥੇ ਬਣੀ ਹੋਈ ਹੈ ਜਗ੍ਹਾ, ਉੱਥੇ ਉਹਦੀ ਰਹਿਣ ਦੀ ਵੀ ਵਿਵਸਥਾ ਹੈ ਕਿ ਬੰਦਾ ਆਪਦਾ ਉੱਥੇ ਰੱਖ ਜੇ, ਰਹਿਣਾ ਜਿਵੇਂ ਵੀ ਹੈ, ਜੇ ਨਾ ਰੱਖ ਕੇ ਜਾਓ ਤਾਂ ਸਾਡੀ ਜ਼ਿੰਮੇਵਾਰੀ ਪੂਰੀ ਹੋਊਗੀ ਭਾਈ, ਕੋਈ ਉਹਦੇ ਵਿੱਚ ਹੀ ਹੈ ਸਾਰਾ ਕੁਛ, ਵੀ ਕੁਛ ਆਪਾਂ ਨੂੰ ਐਕਸਟਰਾ ਨਹੀਂ ਚਾਹੀਦਾ। 16,000 ਦੀ ਫੀਸ ਹੈ ਜੀ, ਦੂਰੋਂ ਕਿਉਂ ਆਉਂਦਾ, ਉਹਦੀ ਗੱਡੀ ਦਾ, ਭਾੜੇ ਦਾ,
ਖਰਚਾ ਹੀ ਬਾਹਲਾ ਪੈ ਗਿਆ ਤਾਂ ਉਹੋ ਜਿਹੀ ਉਹਦੀ ਫੀਸ ਦੇ ਵਿੱਚ ਉਹਦੀ ਰਹਿਤ ਹੋ ਜੂਗੀ ਜੀ ਬਿਲਕੁਲ ਉਹੋ ਜਿਹੀ ਰਹਿਤ ਵੀ ਹੋਊਗੀ ਪਲੱਸ ਉਹਦੀ ਇੱਥੇ ਰਹਿਣ ਸਹਿਣ ਦਾ ਇੱਥੇ ਇੱਕ ਦਿਨ ਲੱਗਦਾ ਉਹਦਾ ਸਟੇ ਦਾ ਉਹਦੀ ਘੋੜੀ ਦਾ ਜਿਹੜੀ ਫੈਸਿਲਿਟੀ ਹੈ ਫ੍ਰੀ ਹੈ ਜੀ ਕੋਈ ਦਿੱਕਤ ਨਹੀਂ ਕੋਈ ਪਰੇਸ਼ਾਨੀ ਕੋਈ ਕੋਈ ਪਰੇਸ਼ਾਨੀ ਨਹੀਂ ਔਰ ਕੋਈ ਚਾਰਜਿੰਗ ਨਹੀਂ ਉਹਦੀ ਉਹਦਾ ਕੋਈ ਐਕਸਟਰਾ ਚਾਰਜ ਹਾਂ ਐਕਸਟਰਾ ਦੀ ਰਹਿਣ ਦੀ ਕੋਈ ਐਕਸਟਰਾ ਚਾਰਜ ਹਾਂ ਨਹੀਂ ਸਹੀ ਗੱਲ ਆ ਵੀਰੇ ਦੇਖੋ ਮਾਲਕ ਦੀ ਕਿਰਪਾ ਹੁਣ ਇੰਨਾ ਕੁ ਤਾਂ ਤੁਹਾਡੇ ਘਰੇ ਆ ਕੇ ਪਤਾ ਲੱਗਦਾ ਵੀ ਕੋਈ ਤੁਸੀਂ ਸਿਸਟਮ ਆ ਜਿਹੜਾ ਕੋਈ ਘੋੜਿਆਂ ਦੀਆਂ ਫੀਸਾਂ ਕਰਕੇ ਨਹੀਂ ਨਾ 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 ਪਰ ਫਿਰ ਵੀ ਚਲੋ ਜਿਹੜੀ ਫੀਸ ਆ ਉਹ ਰੱਖਣੀ ਆ ਜ਼ਰੂਰੀ ਆ ਵੀ ਆਪਾਂ ਕਿਸੇ ਦਾ ਹੋਰ ਘਰ ਵੀ ਚੱਲਦਾ ਰੱਖਣਾ ਬਿਲਕੁਲ ਬਿਲਕੁਲ ਕੁਛ ਮੇਰੇ ਭਰਾ ਬੜੀ ਮਿਹਨਤ ਕਰਦੇ ਨੇ ਉਹਨਾਂ ਦਾ ਰੁਜ਼ਗਾਰ ਹੀ ਹੈ ਅਤੇ ਹੁਣ ਆਪਾਂ ਨੂੰ ਇੰਨੀ ਲੋੜ ਦੇਣ ਦਾ ਮਤਲਬ ਇਹ ਥੋੜ੍ਹੀ ਆਪਾਂ ਸਾਰਿਆਂ ਦੀ ਫੱਟੀ ਪੂਜ ਦੇਣੀ ਗੱਲ ਇਹ ਨਹੀਂ ਹੈਗਾ ਵੀ ਉਹ ਵੀ ਆਪਦਾ ਹਰ ਇੱਕ ਬੰਦੇ ਦਾ ਆਪਦਾ ਸਿਸਟਮ ਹੈ ਆਪਦਾ ਹੈਗਾ ਨੇ ਉਹਨਾਂ ਦੇ ਵੀ ਰੱਖਣਾ ਨੇ ਸਾਰੇ ਹੀ ਖੁਸ਼ ਰਹਿਣ ਇੱਥੇ ਹਰ ਇੱਕ ਦਾ ਆਪਦਾ ਬਣਿਆ ਰਹੇ ਜੋ ਵੀ ਹੈਗਾ ਅਤੇ ਬ੍ਰਾਂਡ ਦੇ ਹਿਸਾਬ ਨਾਲ ਇਹ ਨਹੀਂ ਬਣਦੀ ਵੀ ਆ ਹਾਂ ਮਤਲਬ ਬ੍ਰਾਂਡ ਦੇ ਹਿਸਾਬ ਨਾਲ ਤਾਂ ਹੁਣ ਤੁਹਾਡੇ ਸਾਹਮਣੇ ਚਾਰ ਵਾਰ ਦਾ ਵਿਨਿੰਗ ਹੋਣਾ ਚਾਰ ਵਾਰ ਦਾ ਚੈਂਪੀਅਨ ਮੂੰਹ ਭਰਿਆ ਜਾਂਦਾ ਬਾਈ ਜੀ ਮੈਂ ਤੁਹਾਨੂੰ ਗੱਲ ਕਹਿੰਦੀ ਚਲੋ ਲੰਬਾਈ ਬਹੁਤ ਆ ਸਭ ਤੋਂ ਵੱਡੀ ਗੱਲ ਹਾਈਟ ਗਰਦਨ ਬਹੁਤ ਲੰਬੀ ਗਰਦਨ ਬਹੁਤ ਵੱਡੀ ਉੱਚੀ ਗਰਦਨ ਬਿਲਕੁਲ ਹਾਂ ਇਹਦੇ ਜਦੋਂ ਲਗਾਮ ਪੈਂਦੀ ਨਹੀਂ ਮੁੰਡਾ ਥੋੜਾ ਕੁਰਸੀ ਰੱਖ ਕੇ ਫਿਰ ਚੜਾਉਂਦਾ ਉੱਪਰ ਉਹ ਲਗਾਮ ਪੈਂਦੀ ਨਹੀਂ ਮੇਰਾ ਨਹੀਂ ਹੱਥ ਪਹੁੰਚਦਾ ਤੁਸੀਂ ਦੇਖੋ ਮੇਰਾ ਛੀ ਫੁੱਟ ਨੇੜੇ ਕਰਦੇ ਜਾਂ ਦੇਖੋ ਮੈਂ ਲਗਾਮ ਨਹੀਂ ਪਾ ਸਕਦਾ ਕੁਰਸੀ ਰੱਖਦੇ ਜੀ ਫਿਰ ਪੈਂਦੀ ਕਿੰਨੀ ਹਾਈਟ ਹੋਊਗੀ ਬਾਈ ਇਹਦੀ ਇਸ ਤਾਰ ਤੋਂ ਬਾਹਰ ਹੈ ਜੀ ਹਾਂ ਬੱਚੇ ਬਹੁਤ ਚੰਗੇ ਆ ਯਾਰ ਬੱਚੇ ਮੈਂ ਉਦੋਂ ਮੈਨੂੰ ਉਦੋਂ ਸਰਪੰਚਾਂ ਨੇ ਘਰੇ ਘਰੇ ਜਾ ਕੇ ਬੱਚੇ ਦਿਖਾਏ ਸੀ ਇਹਦੇ ਹਾਂ ਨਹੀਂ ਹੈ ਜਿਹੜਾ ਆਮ ਜੇ ਕੋਲੇ ਸਪੋਟਲੈਸ ਹੁੰਦੇ ਜੀ ਪਰ ਉਹ ਕੰਨਾਂ ਤੋਂ ਕੰਨਾਂ ਦੇ ਵਿੱਚ ਉਹਨਾਂ ਦੇ ਜ਼ਰੂਰ ਸਪੋਟ ਹੁੰਦੇ ਆ ਤੁਸੀਂ ਇਹ ਵੇਖੋ ਗਲਾਬੀ ਬਣ ਦੇਖੋ ਜੀ ਕੰਨਾਂ ਦੇ ਵਿੱਚ ਹਾਂ ਕੋਈ ਕਿਤੇ ਕੋਈ ਕਾਲਾਪਨ ਨਹੀਂ ਜੀ ਸਾਰੇ ਨਹੀਂ ਸ਼ੁਕਰ ਆ ਮਾਲਕ ਦਾ ਯਾਰ ਕੋਈ ਸਪੋਟ ਨਹੀਂ ਜਿੰਦੇ ਇਹਦੀ ਉਮਰ ਕਿੰਨੀ ਹੋ ਗਈ ਹੋਗੀ ਸਾਢੇ 6 ਸਾਲ ਸਨ ਜੀ ਸਾਢੇ 6 ਤੋਂ 7 ਦੇ ਵਿੱਚ ਜੀ ਜਦੋਂ ਮਤਲਬ ਘੋੜਾ ਬਣ ਗਿਆ ਉਦੋਂ ਜਿੱਤਣਾ ਸਟਾਰਟ ਕਰਤਾ ਇਹਨੇ ਹਾਂ ਉਦੋਂ ਜਿੱਤਣਾ ਸੀ ਆਪਣੇ ਕੋਲ ਕਿੰਨਾ ਟਾਈਮ ਹੋ ਗਿਆ ਇਹਨੂੰ ਆਪਣੇ ਕੋਲ ਇਹਨੂੰ ਜ਼ਿਆਦਾ ਟਾਈਮ ਨਹੀਂ ਹੋਇਆ ਜੀ ਥੋੜਾ ਟਾਈਮ ਹੋਇਆ ਹਾਂ ਵਿਸਾਖੀ ਦੇ ਦਿਨਾਂ ਚ ਆਇਆ ਹਾਂਜੀ ਇਸ ਵਿਸਾਖੀ ਜੀ ਉਹਨਾਂ ਨੇ ਮੇਰੇ ਸਾਹਮਣੇ ਨਾਲ ਬਾਹਰਪੁਰ ਨੂੰ ਜਾਣਾ ਸੀ ਤਾਂ ਦਿੱਤਾ ਉਹਨਾਂ ਹਾਂਜੀ ਹਾਂਜੀ ਵੈਸੇ ਵੀ ਸਾਡੇ ਜਾਣਕਾਰ ਸੀ ਬੰਦੇ ਔਰ ਸਾਨੂੰ ਉਹਨਾਂ ਨੂੰ ਦੇਣ ਦਾ ਉਹ ਕਹਿੰਦੇ ਅਸੀਂ ਘਰੇ ਪਾਲਿਆ ਬੜੇ ਸ਼ੌਂਕ ਨਾਲ ਪਾਲਿਆ ਅਸੀਂ ਤੁਹਾਨੂੰ ਦੇਣ ਦਾ ਕਾਰਨ ਇਹ ਵੀ ਸਾਨੂੰ ਐਂ ਲੱਗਦਾ ਵੀ ਤੁਸੀਂ ਇਹਦੀ ਵਧੀਆ ਸਾਂਭ ਸੰਭਾਲ ਕਰੋਗੇ ਵੀ ਤੁਸੀਂ ਵੀ ਸ਼ੌਂਕੀ ਹੋ ਬੰਦੇ ਸ਼ੌਂਕ ਨਾਲ ਲੈ ਕੇ ਚੱਲਿਓ ਤੇ ਅਸੀਂ ਜਾਣੇ ਇਹੋ ਜਿਹੀ ਥਾਂ 'ਤੇ ਜਾਨਵਰ ਸਾਡਾ ਜਾਵੇ ਪਿਆਰ ਹੁੰਦਾ ਨਾ ਬੰਦੇ ਦਾ ਬਿਲਕੁਲ ਬੜੇ ਵਧੀਆ ਬੰਦੇ ਸੀ ਉਹ ਬੜਾ ਉਹਨਾਂ ਦਾ ਵਧੀਆ ਲੱਗੀ ਗੱਲ ਬਹੁਤ ਚੰਗੇ ਬੰਦੇ ਬਹੁਤ ਚੰਗੇ ਬੰਦੇ ਬਹੁਤ ਚੰਗੇ ਬੰਦੇ ਉਹਨਾਂ ਦੇ ਘਰੇ ਜੰਮਿਆ ਉਹਨਾਂ ਦੇ ਘਰੇ ਜੰਮਿਆ ਸੀ ਉਹਨਾਂ ਦੀ ਘਰ ਦੀ ਸੀ ਇਹ ਬ੍ਰੀਡ ਤੇ ਜਿੰਨਾ ਮੈਂ ਅੰਦਾਜ਼ਾ ਦੇਖਦਾ ਵੀ ਘੋੜਿਆਂ ਵਾਲੀ ਮਤਲਬ ਘੋੜਿਆਂ ਦੀ ਦੁਨੀਆ 'ਚ ਇਹ ਪ੍ਰਿੰਸ ਦੇ ਸਭ ਤੋਂ ਸੋਹਣੇ ਬੱਚੇ ਘੋੜਿਆਂ ਦੀ ਦੁਨੀਆ ਦਾ ਮੈਂ ਜੇ ਕਹਾਂ ਜੀ ਬਾਦਸ਼ਾਹ ਕਿਸੇ ਨੇ ਨਾਂ ਰੱਖਣ ਵੇਲੇ ਇਹ ਜਿਹਾ ਰੱਖਿਆ ਸੀ ਵੀ ਬਾਦਸ਼ਾਹ ਹੀ ਹੈ ਹਾਂ ਮੈਂ ਤੁਹਾਨੂੰ ਇਹ ਕਹਿਦਾ ਗੱਲ ਵੀ ਬਾਦਸ਼ਾਹ ਜਦੋਂ ਇਹਦਾ ਬਾਦਸ਼ਾਹ ਜਿੰਨੇ ਬਹੁਤ ਆਏ ਆ ਪਰ ਇਹ ਉਹਦੇ ਸਭ ਤੋਂ ਸੋਹਣੇ ਬੱਚਿਆਂ ਚੋਂ ਬਿਲਕੁਲ ਜੇ ਉਹਦੇ ਸਾਰਿਆਂ ਚੋਂ ਸੋਹਣੇ ਚੋਂ 5-7 ਬੱਚੇ ਕੱਢਣੇ ਹੋਣ ਤਾਂ ਇਹ ਪਹਿਲਿਆਂ 'ਚ ਆ ਬਿਲਕੁਲ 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 ਪਹਿਲਿਆਂ 'ਚ ਹਾਂ ਪਹਿਲਿਆਂ 'ਚ ਆ ਜੂਗਾ ਬਿਲਕੁਲ ਔਰ ਉਹ ਆਈਡੈਂਟੀਫਾਈ ਕਰਤਾ ਉਹਨਾਂ ਨੇ ਜਿਹਨਾਂ ਨੇ ਸ਼ੋਅ ਦੇ ਵਿੱਚ ਜਦੋਂ ਜਿੱਤ ਕੇ ਨੇ ਆਪਦਾ ਵਿਖਾ ਕੇ ਉਹ ਆਈਡੈਂਟੀਫਾਈ ਕਰਤਾ ਵੀ ਹੋਰ ਸਾਰੇ ਥੋੜ੍ਹੀ ਵਿਚਾਰਚਰੀ ਹੋ ਜਾਂਦੇ ਜੀ ਚੈਂਪੀਅਨ ਬਣੇ ਇੰਨੀ ਵਾਰੀ ਤਾਂ ਉਹਦੇ ਵਿੱਚ ਤਾਂ ਹੈ ਹੀ ਹੈ ਨਾ ਪਹਿਲਿਆਂ ਦੇ ਵਿੱਚ ਜਿੰਨੇ ਵੀ ਜਾਨਵਰ ਲੁਪਤ ਹੋ ਸਾਰੇ ਟੌਪ ਹੀ ਹੈ ਜੀ ਸਾਡਾ ਬਿਜ਼ਨਸ ਦੇ ਵਿੱਚ ਉੱਥੇ ਮਹਾਰਾਜ ਦੀ ਕਿਰਪਾ ਜੀ ਪੂਰੀ ਟੌਪ ਘੋੜੇ ਵਾਲੇ ਪਾਸੇ ਆਏ ਤਾਂ ਨਾਲੇ ਘੋੜੇ ਪਰ ਟੌਪ ਹੀ ਹੈ ਜੀ ਪਰ ਆਪਾਂ ਕੱਚਾ ਪੱਕਾ ਜਿਹਾ ਕੰਮ ਨਹੀਂ ਕਰਨਾ ਨਹੀਂ ਸ਼ੁਕਰ ਹੈ ਤੁਹਾਡੀ ਪਰਿਵਾਰ ਦੀ ਬਣਦੀ ਹੈ ਇਹ ਵੀ ਟੌਪ ਹੀ ਆ ਉਹ ਤਾਂ ਚਲੋ ਕਿਰਪਾ ਕਰੇ ਤੂੰ ਵੱਡੀ ਤਾਂ ਫਿਰ ਗੱਲ ਕਿਰਪਾ ਹੀ ਹੈ ਨਾ ਜੀ ਦਾ ਸਾਰੇ ਪਾਸਿਓਂ ਸਿਰ ਤੇ ਤਾਜ ਹੀ ਰੱਖਿਆ ਬਿਲਕੁਲ ਹੈ ਨਾ ਤਾਜ ਹੀ ਰੱਖਿਆ ਬਹੁਤ ਵੱਡੀ ਗੱਲ ਹੈ ਹੈ ਨਾ ਤੇ ਅੱਜ ਫਿਰ ਦੇਖ ਤੂੰ ਫਿਰ ਬਾਦਸ਼ਾਹ ਆ ਗਿਆ ਹਾਂ ਬਾਦਸ਼ਾਹ ਫਿਰ ਕੁਦਰਤੀ ਨਾਂ ਵੀ ਬਾਦਸ਼ਾਹ ਨਾ ਮੈਂ ਕਹਿੰਦਾ ਮੈਂ ਤੁਹਾਨੂੰ ਗੱਲ ਦੱਸਾਂ ਸੀ ਨਾ ਇੱਕ ਰਾਜਕੰਠ ਸਾਡਾ ਘੋੜਾ ਤੇ ਅਸੀਂ ਪਿੱਛੇ ਜੇ ਉਹਦੀ ਸਰਵਿਸ ਫ੍ਰੀ ਕਰੀ ਸੀ 20 ਦਿਨ ਤੇ ਸਾਡੇ ਕੋਲ ਕਈ ਲੋਕ ਆ ਕੇ ਨਾ ਮੈਨੂੰ ਕਹਿ ਦਿਆ ਕਰਨ ਯਾਰ ਅੱਜ ਕੱਲ੍ਹ ਪੈਸੇ ਭਾਵੇਂ ਕੁਛ ਵੀ ਹੈ ਕਿਸੇ ਕੋਲ ਚਲੋ ਤੁਸੀਂ ਵੀ ਠੀਕ ਹੋ ਪਰ ਤੁਸੀਂ ਬੰਦੇ ਦਿਲ ਦੇ ਵੀ ਬਾਦਸ਼ਾਹ ਹੋ ਅਗਲਾ ਕਹਿਣ ਵਾਲਾ ਕਹਿ ਜਾਂਦਾ ਮੈਨੂੰ ਉਦੋਂ ਐਵੇਂ ਲੱਗਦਾ ਵੀ ਸ਼ਾਇਦ ਅਗਲਾ ਫੂਕੀ ਸ਼ਕਾਉਂਦਾ ਜਾਂ ਕੁਛ ਵੀ ਪਰ ਥੋੜੇ ਦਿਨਾਂ ਬਾਅਦ ਹੀ ਅਸੀਂ ਬਾਦਸ਼ਾਹ ਲੈ ਆਉਂਦਾ ਉਹਨਾਂ ਦੀ ਜ਼ੁਬਾਨ ਸੱਚੀ ਹੋ ਗਈ ਮੈਂ ਕਹਿ ਰਿਹਾ ਗੱਲ ਕਹਿ ਕੇ ਲੋਕ ਕਹਿ ਹੈਰਾਨਗੀ ਵਾਲੀ ਗੱਲ ਆ ਔਰ ਬਾਦਸ਼ਾਹ ਵੀ ਹੈ ਜਾ ਆਇਆ ਵੀ ਫਿਰ ਬਾਦਸ਼ਾਹ ਹੀ ਹੈ ਘੋੜਿਆਂ ਦੀ ਲੈਣ ਦਾ ਵੀ ਬਾਦਸ਼ਾਹ ਹੀ ਹੈ ਇਹ ਤਾਂ ਬਾਦਸ਼ਾਹ ਜਿੰਨਾ ਟੌਰ ਹੈ ਜੀ ਬਾਦਸ਼ਾਹ ਵਾਂਗੂ ਹੀ ਤੁਰਦਾ ਜੀ ਬਾਦਸ਼ਾਹ ਵਾਂਗੂ ਹੀ ਖੜਦਾ ਜੀ ਬਾਦਸ਼ਾਹ ਜਿੰਨਾ ਇਹਦਾ ਸਤਿਕਾਰ ਹੈ ਲੋਕ ਇਹਦੇ 'ਤੇ ਕੋਈ ਫੋਟੋ ਖਿੱਚਦਾ ਜੀ ਕੋਈ ਇਹਦੇ ਕਹਿੰਦਾ ਬਾਈ ਜੀ ਹੱਥ ਰੱਖ ਕੇ ਫੋਟੋ ਖਿਚਾਉਣੀ ਹੈ ਕੋਈ ਕਹਿੰਦਾ ਲਗਾਮ ਫੜ ਕੇ ਫੋਟੋ ਖਿਚਾਉਣੀ ਹੈ ਜੀ ਇਹਦਾ ਮਤਲਬ ਬਾਦਸ਼ਾਹੀਆਂ ਨੇ ਇਹਦੇ ਨਾਲ ਮਹਾਰਾਜ ਨੇ ਬਖਸ਼ੀ ਆਪਾਂ ਐਂ ਕਹਿ ਸਕਦੇ ਹਾਂ ਵੀ ਜਿਵੇਂ ਕਹਿੰਦੇ ਵੀ ਚੱਕੀ ਦਾ ਕਹਿੰਦੇ ਪਿੱਠਾ ਰਹਿ ਜਾਂਦਾ ਦੰਦਾਂ ਦਾ ਪਿੱਠਾ ਨਹੀਂ ਰਹਿੰਦਾ ਦੰਦਾਂ ਤੋਂ ਕਿਹਾ ਗਿਆ ਬਾਦਸ਼ਾਹ ਦੇ ਬਾਦਸ਼ਾਹ ਮੈਂ ਤਾਂ ਕੀ ਨਾ ਜੀ ਲੋਕ ਆਪਾਂ ਕਹਿੰਦੇ ਲੋਕ ਥਾ ਜਿੰਨੇ ਬੰਦੇ ਐਵੇਂ ਕਹਿੰਦੇ ਯਾਰ ਬਾਦਸ਼ਾਹ ਵਰਗਾ ਦਿਲ ਆ ਤੁਹਾਡਾ ਦੇ ਤੁਸੀਂ ਫ੍ਰੀ ਛੱਡਤਾ ਐਡਾ ਸੋਹਣਾ ਘੋੜਾ ਯਾਰ ਕਈ ਲੋਕ ਛੱਡ ਤੋਂ ਫ੍ਰੀ ਕਰਵਾ ਕੇ ਲੈ ਗਏ ਮਾਰਵਾੜੀ ਘੋੜਾ ਦੂਜਾ ਜਿਹੜਾ ਰਾਜਹੰਸ ਦਾ ਬੱਚਾ ਉਹ
ਆ ਯਾਰ ਨਿੱਕੀ ਜੀ ਘੋੜੀ ਦੀ ਬੱਚੀ ਆ ਬੜੀ ਸੋਹਣੀ ਆ ਹਾਂ ਬਹੁਤ ਹਾਈਟ ਹੂਈਟ ਆ ਦੀ ਹਾਂਜੀ ਹਾਂਜੀ ਇਹ ਕਿ 2-3 ਮਹੀਨੇ ਦੀ ਹੋਊਗੀ ਉਮਰ ਜੀ ਬਸ ਇੰਨੀ ਕਿ ਮਸਾਂ ਹੀ ਹੈ ਤਿੰਨ ਤੋਤੇ ਹੋਗੀ ਤਿੰਨ ਮਸਾਂ ਹੀ ਤਿੰਨ ਕਿ ਦੀ ਤਿੰਨ ਦੇ ਆਸ-ਪਾਸ ਜੀ ਜੀ ਹਾਂ ਤਿੰਨ ਕਿ ਮਹੀਨੇ ਦੀ ਉਹ ਅਵਲਕ ਘੋੜੀ ਬੜੀ ਚੰਗੀ ਆ ਹਾਂਜੀ ਛੋਟੂ ਦੇਖੋ ਆਪਣੇ ਇਤੋਂ ਉਹਦੇ ਤੋਂ ਰਾਜਕੰਠ ਤੋਂ ਹੀ ਹੈ ਜੀ ਗੱਬਣ ਹੁਣ ਆਪਣੇ ਵਾਲੇ ਘੋੜੇ ਤੋਂ ਅੱਛਾ ਤੁਹਾਡੇ ਕੋਲੇ ਜਿਹੜਾ ਰਾਜਕੰਠ ਘੋੜਾ ਉਹ ਤੋਂ ਗੱਬਣ ਹੈ ਜੀ ਉਹ ਜੀ ਉਸ ਘੋੜੇ ਤੋਂ ਗੱਬਣਾ ਜਿਹੜਾ ਆਪਣਾ ਇੱਕ ਆ ਇਹ ਵੀ ਰਾਜਕੰਠ ਤੋਂ ਗੱਬਣ ਹੈ ਜੀ ਘੋੜੀਆਂ ਬਹੁਤ ਵੱਡੀਆਂ ਵੱਡੀਆਂ ਰੱਖੀ ਫਿਰਦੇ ਘੋੜੀਆਂ ਕਦੋਂ ਕਦੇ ਰੱਖਦੇ ਆ ਤੁਸੀਂ ਘੋੜੀਆਂ ਜ਼ਿਆਦਾ ਟਾਈਮ ਨਹੀਂ ਹੋਇਆ ਬਾਈ ਜੀ ਫਿਰ ਉਹ ਬਸ ਪਰਮਾਤਮਾ ਵੱਲੋਂ ਜਦੋਂ ਲੱਭ ਕੇ ਲਿਆਏ ਜਦੋਂ ਸਹੀ ਕੋਈ ਪੈਣਾ ਹੋਵੇ ਇਹ ਲੱਗਿਆ ਕਦੋਂ ਕਿਸ਼ਕ ਕਦੋਂ ਕੁ ਲੱਗਿਆ ਇਹ ਘੋੜੀਆਂ ਵਾਲਾ ਘੋੜੀਆਂ ਵਾਲਾ ਸ਼ੌਂਕ ਤਾਂ ਬੜੇ ਚਿਰ ਦਾ ਸੀ ਜੀ ਪਰ ਉਹ ਲਿਆਂਦੇ ਨੂੰ 2-3 ਸਾਲ ਹੀ ਹੋਏ ਆ ਜਾਓ ਦੇਖੀਏ ਇਹ ਕੌ ਫਿਰਦੀ ਹੈ ਯਾਰ ਨੀਲੀ ਜੀ ਕਿੱਡੀ ਸੋਹਣੀ ਆ ਉਹ ਆਹੋ ਇਹ ਹੈ ਮੈਨੂੰ ਕਿਸੇ ਨੁਕਰੇ ਦੀ ਬੱਚੀ ਲੱਗਦੀ ਆ ਆਹ ਨੁਕਰੇ ਹੁੰਦੀ ਹੈ ਜੀ ਅੱਛਾ ਨੁਕਰੇ ਬੱਚੇ ਦਿੰਦੀ ਹੈ ਬਿਲਕੁਲ ਇਹ ਫਿਰ ਐਕਤੀ ਤਾਂ ਆਪਣੇ ਵਾਲੇ ਬੱਚਾ ਹੈਗਾ ਨੁਕਰਾ ਇੱਥੇ ਉਹ ਬਿਲਕੁਲ ਸਪੌਟਲੈਸ ਹੈ ਜੀ ਇਸੇ ਦੇ ਬੱਚਾ ਅੱਛਾ ਜਿਹੜੀ ਉਹ ਬਸ਼ੇਰੀ ਫਿਰਦੀ ਆ ਉਹ ਬਸ਼ੇਰਾ ਹਾਂ ਬਸ਼ੇਰਾ ਜੀ ਉਹ ਕਿਹੜੇ ਘੋੜੇ ਦਾ ਬਸ਼ੇਰਾ ਉਹ ਇਹਦੇ ਨਾਲ ਹੀ ਆਇਆ ਸੀ ਇੱਥੋਂ ਹਾਂ ਗੱਬਣ ਸੀ ਘੋੜੀ ਜਦੋਂ ਆਈ ਸੀ ਜੀ ਉਹ ਆ ਕੇ ਤੁਹਾਡੇ ਕੋਲ ਸੂਈ ਆ ਹਾਂਜੀ ਹਾਂਜੀ ਤੇ ਐਕਤੀ ਆਪਣੇ ਵਾਲੇ ਤੋਂ ਮਿਲਾਈ ਹੈ ਜਾਂ ਐਕਤੀ ਕਿਸੇ ਹੋਰ ਤੋਂ ਨਹੀਂ ਆਪਣੇ ਵਾਲੇ ਤੋਂ ਮਿਲੀ ਹੋਈ ਹੈ ਅੱਛਾ ਹੁਣ ਇਹ ਆਪਣੇ ਵਾਲੇ ਮਿਲੀ ਹੋਈ ਹੈ ਜੀ ਆਪਣੇ ਵਾਲੇ ਇਹਦੇ ਤੋਂ ਮਿਲਾ ਲਈ ਹੈ ਹਾਂਜੀ ਹਾਂਜੀ ਘੋੜੀ ਇਹ ਵੀ ਬਹੁਤ ਖੁੱਲੀ ਹੈ ਬਹੁਤ ਖੁੱਲੀ ਹੈ ਬਹੁਤ ਕੱਦ ਦੀ ਘੋੜੀ ਹੈ ਹਾਈਟ ਬਹੁਤ ਹੈ ਜੀ ਵੱਡੀ ਹੈ ਘੋੜੀ ਪਿੱਟਲ ਕੋਈ ਇੱਕ ਉਹ ਨੁਕਰੀ ਹੜੀ ਹਾਂਜੀ ਜੀ ਜੀ ਇੱਕ ਆ ਖੜੀ ਹੈ ਇਹ ਕਿਹੜੇ ਘੋੜੇ ਦੀ ਆ ਇਹ ਬੱਕਰਪੁਰ ਹੁੰਦੀ ਸੀ ਦਰਸ਼ੇਰ ਕਾਕੀ ਦੀ ਸੀ ਦਰਸ਼ੇਰ ਕਾਕੀ ਦੀ ਸੀ ਜਿਹੜਾ ਗੱਲਬਾਤ ਵੀ ਹੁਣ ਉਦੋਂ ਤਾਂ ਤੁਸੀਂ 20 ਦਿਨ ਤਾਂ ਉਹਨੂੰ ਫ੍ਰੀ ਕਰਤਾ ਸੀਗਾ ਦੂਜੇ ਨੂੰ ਰਾਜਕੰਠ ਨੂੰ ਉਹ ਹੈਗਾ ਉਦੈਪੁਰ ਪੈਲਸ ਲਾਈਨ ਦਾ ਬਾਦਲ ਸਾਹਿਬ ਵਾਲਾ ਰਾਜਹੰਸ ਘੋੜੇ ਦਾ ਬੱਚਾ ਤੇ ਉਹ ਹੁਣ ਉਹਦਾ ਕੀ ਲਿਆ ਕਰੋਗੇ ਚਾਰਜ ਉਹਦੀ ਫੀਸ 21,000 ਹੈ ਜੀ ਤੇ ਕੋਈ ਗੱਲ ਨਹੀਂ ਮੈਂ ਜਿਵੇਂ ਪਹਿਲਾਂ ਗੱਲ ਕਰੀਏ ਬਾਈ ਜੀ ਕੋਈ ਬੰਦਾ ਮਾਨਤਨ ਸਭ ਦਾ ਹੋਊਗਾ ਕੋਈ ਚੱਕਰ ਨਹੀਂ ਐਡਾ ਕੋਈ ਦੂਰੋਂ ਆਉਂਦਾ ਕੋਈ ਗੱਡੀ ਦਾ ਖਰਚਾ ਭਾੜਾ ਕੋਈ ਹੈਗਾ ਕੋਈ ਇਹੋ ਜਿਹੀ ਗੱਲ ਨਹੀਂ ਸਾਰੀਆਂ ਫੈਸਿਲਿਟੀ ਉਹਨੂੰ ਵੀ ਦਿੱਤੀਆਂ ਜਾਣਗੀਆਂ ਜੇ ਨਾਲ ਕੋਈ ਰਹਿਣ ਦੀ ਕੋਈ ਜਾਨਵਰ ਛੱਡ ਕੇ ਜਾਣਾ ਕੋਈ ਦਿੱਕਤ ਤੇ ਜੇ ਕੋਈ ਮੰਨ ਲਓ ਉਸ ਮਸਲੇ ਤੇ ਉਹਦੇ ਵਾਲੇ ਮਸਲੇ ਤੇ ਕੋਈ ਬੰਦਾ ਕਹਦੇ ਵੀ ਬਾਈ ਯਾਰ ਵੀ ਅੱਜ ਤਾਂ ਹੈ ਨਹੀਂ ਗਏ ਯਾਰ ਕੋਈ ਨਹੀਂ ਫਿਰ ਐਡੀ ਵੀ ਕਿਹੜੀ ਗੱਲ ਹੈ ਜੀ ਕੋਈ ਆਇਆ ਜੂ ਤਾਂ ਜੇ ਕੋਈ ਬੰਦਾ ਵੈਸੇ ਹੁੰਦੇ ਸੀ ਉਹਦਾ ਘੋੜੀ ਥੋੜੀ ਅਗਲੀ ਟਪਾਉਂਦੇ ਆਪਾਂ ਹੀਟ ਥੋੜੀ ਟੱਪਣ ਦੇਾਂਗੇ ਕੋਈ ਨਹੀਂ ਭਾਈ ਫੇਰ ਸਹੀ ਦੇ ਜੀ ਹੋਰ ਕੀ ਹੈ ਕੋਈ ਗੱਲ ਨਹੀਂ ਜਦੋਂ ਬੱਚਾ ਚੰਗਾ ਆ ਗਿਆ ਉਹਦੇ ਤੁਸੀਂ ਐਂ ਕਿਹੜੀ ਗੱਲ ਆ ਫਿਰ ਆਪਾਂ ਮੈਂ ਉਹ ਗੱਲ ਜਿਵੇਂ ਪਹਿਲਾਂ ਕਹਿ ਕੇ ਬਾਣੀ ਬਾਈ ਨਹੀਂ ਬਹੁਤ ਬਾਈ ਹੁਣ ਵੀ ਆ ਜਾਂਦੇ ਕਈ ਬਾਈ ਜੀ ਘੱਟ ਹੈ ਕੋਈ ਗੱਲ ਨਹੀਂ ਕੋਈ ਆਪਾਂ ਐਂ ਥੋੜੀ ਵੀ ਆਪਾਂ ਗੁਲਕੀਰ ਹੀ ਖਿੱਚੀ ਹੋਈ ਗੱਲ ਦੀ ਇਹ ਜੇ ਸੌਖਾ ਜਾ ਆਉਣਾ ਹੋਵੇ ਆਪਣੇ ਪਿੰਡ ਨੂੰ ਬਾਈ ਕਿਹੜਾ ਉਹ ਰਾਹ ਹੈ ਜਿਹੜਾ ਲੰਬੀ ਕਿੱਧਰ ਨੂੰ ਜਾਂਦਾ ਹੋਰ ਪੰਜਾਬ ਆ ਲੰਬੀ ਬਾਦਲ ਸਾਹਿਬ ਕਰਕੇ ਮਸ਼ਹੂਰ ਹੈ ਜੀ ਜੀ ਉਹ ਤਾਂ ਕੋਈ ਸ਼ੱਕ ਵਾਲੀ ਗੱਲ ਤੇ ਲੰਬੀ ਤੋਂ 4 ਕਿਲੋਮੀਟਰ ਪਹਿਲਾ ਪਿੰਡ ਪੰਜਾਬ ਹੀ ਹੈ ਜੀ ਵੈਸੇ ਪੰਜਾਬ ਆ ਜਿਹੜਾ ਸਾਡਾ ਨਹਿਰਾਂ ਵਾਲਾ ਵੀ ਵੱਜਦਾ ਥੋੜਾ ਨਹਿਰਾਂ ਦੇ ਕੰਢੇ ਤੇ ਜਾਂਦੇ ਨੇ ਦੋਨੋਂ ਨਹਿਰਾਂ ਨੇ ਇਹ ਲੰਬੀ ਤੋਂ ਇਹ ਰਾਹ ਕਿੱਧਰ ਨੂੰ ਜਾਂਦਾ ਜਿਹੜਾ ਪੰਜਾਬ ਇਹਨੂੰ ਆਉਂਦਾ ਇਹ ਜਿਹੜੀ ਲੰਬੀ ਤੋਂ ਜਾਂਦਾ ਜੀ ਅੱਗੇ ਹਬੋਰ ਨੂੰ ਜਾਂਦਾ ਜੀ ਲੰਬੀ ਤੋਂ ਅਬੋਰ ਵਾਲੇ ਰਾਹ ਹਬੋਰ ਵਾਲੇ ਰਾਹ ਤੇ ਲੰਬੀ ਤੋਂ ਅਬੋਰ ਵਾਲੇ ਰਾਹ ਤੇ ਹਾਂਜੀ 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 ਇਹ ਨਹਿਰਾਂ ਵਾਲਾ ਪੰਜਾਬ ਵੀ ਕਹਿੰਦੇ ਨਹਿਰਾਂ ਵਾਲਾ ਪੰਜਾਬ ਵੀ ਕਹਿੰਦੇ ਨੂੰ ਬਸ ਜਦੋਂ ਬੰਦਾ ਲੰਬੀ ਆ ਗਿਆ ਫਿਰ ਪੰਜਾਬ ਇਹਦੋਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਲੰਬੀ ਤਾਂ ਫਿਰ ਸੈਂਟਰ ਪੁਆਇੰਟ ਹੈ ਹੀ ਨਾ ਤੇ ਮੇਰੇ ਹਿਸਾਬ ਨਾਲ ਤੁਹਾਨੂੰ ਇੱਥੋਂ ਰਾਜਸਥਾਨ ਤੇ ਹਰਿਆਣਾ ਵੀ ਬਹੁਤ ਹਾਂ ਇਹ ਕਾਰਨਰ ਹੀ ਹੈ ਜੀ ਕਾਰਨਰ ਪੁਆਇੰਟ ਸੀ ਆਪਾਂ ਇੱਥੋਂ ਮੰਨ ਲਓ ਹਰਿਆਣਾ ਹੈਗਾ ਕੋਈ 15 ਕਿਲੋਮੀਟਰ ਰਾਜਸਥਾਨ ਆ ਸਕਦਾ ਜੀ ਉਹ ਵੀ ਉਹ ਵਾਇਆ ਸੰਗਰੀਆ ਹਨੂਮਾਨਗੜ੍ਹ ਸਿੱਧਾ ਉਹ ਵੀ ਡਬਲ ਹੀ ਵਾਇਆ ਵੀ ਆ ਸਕਦਾ ਇੱਥੇ ਸ਼ੋਰਟ ਵੀ ਹੈਗਾ ਵੀ ਜਿੰਨਾ ਕੁ ਮੈਨੂੰ ਤੁਹਾਡਾ ਘਰ ਪਿਆ ਇੰਨਾ ਕਿ ਬਸ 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 ਇੱਥੋਂ ਡਬਲ ਹੀ 15 ਕਿਲੋਮੀਟਰ ਹੈ ਜੀ ਸਰ ਕਰਦਨ ਕੁਰਦਨ ਬਹੁਤ ਲੰਬੀ ਆ ਘੋੜਾ ਬਹੁਤ ਸੋਹਣਾ ਬਹੁਤ ਆ ਮਾਲਕ ਦੀ ਕਿਰਪਾ ਆ ਦੰਦੀ ਵੜਦਾ ਤੂੰ ਹਾਂ ਦੰਦੀ ਵੜਦਾ ਕਿਵੇਂ ਸੱਟਾਂ ਖਾਈ ਫਿਰਦਾ ਡੰਗਰ ਦੇ ਨਾਲ ਸਾਰਾ ਦਿਨ ਫਿਰ ਟਪੂਸੀਆਂ ਲਾਈ ਜਾਂਦੇ ਜੀ ਸਾਰੀ ਦਿਹਾੜੀ ਤੁਰੇ ਫਿਰਦੇ ਨਹੀਂ ਰੌਣਕ ਬਣੀ ਯਾਰ ਬੜੀ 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 ਮਾਹੌਲ ਬਣਿਆ ਜੋ ਆਪਾਂ ਨੂੰ ਬੜੀ ਸਿੱਖਿਆ ਮਿਲਦੀ ਕੇਵਾਂ ਲਾ ਦਿੰਦੇ ਜੀ ਹਨਾ ਬਿਲਕੁਲ ਬਿਲਕੁਲ ਜਦੋਂ ਇੱਕ ਵਾਰ ਕੋਈ ਆ ਕੇ ਬੰਦਾ ਇਹਦੇ ਤੇ ਹੱਥ ਫੇਰ ਦਿੰਦਾ ਕੰਮ ਕਰਦਾ ਕਿ ਤੂੰ ਇੱਕ ਵਾਰ ਉਹਦੀ ਮਾਈਂਡ ਚੇਂਜ ਹੋ ਜਾਂਦਾ ਜੀ ਹਾਂ ਵੀ ਇਹ ਥੱਕਣ ਵਾਲੀ ਚੀਜ਼ ਨਹੀਂ ਥਕੇਵਾਂ ਲਾਉਣ ਵਾਲੀ ਚੀਜ਼ ਨਾ ਇਹ ਥਕੇਵਾਂ ਲਾਉਣ ਵਾਲੀ ਚੀਜ਼ ਹੈ ਬਿਲਕੁਲ ਬਿਲਕੁਲ ਹਾਂ ਵੀ ਜੇ ਆਪਾਂ ਇਹਨੂੰ ਥਕੇਵਾਂ ਲਾਉਣ ਵਾਲੇ ਮਸਲੇ ਤੇ ਬਿਲਕੁਲ ਵੇਖੀਏ ਬਿਲਕੁਲ ਬਾਕੀ ਬਾਕੀ ਵੀ ਤੁਹਾਡੇ ਬੰਦੇ ਬੁੰਦੇ ਰੱਖੇ ਆ ਉਹ ਵੀ ਚੰਗੇ ਆ ਨਹੀਂ ਚੰਗੇ ਆ ਮੁੰਡੇ ਮੁੰਡਾ ਉਹ ਛੋਟੂ ਆ ਇੱਥੇ ਸਾਡਾ ਮੁੰਡਾ ਹੋਣਾ ਜੀ ਉਹ ਬੈਠਾ ਹੈ ਛੋਟੂ ਇੱਥੇ ਹੋਰ ਹੋਣਾ ਸਾਡਾ ਬੰਦਾ ਇੱਕ ਬੁੱਧਰਾਮ ਹੈ ਜੀ ਬੜੀ ਸੇਵਾ ਕਰਦੇ ਜੀ ਸ਼ੌਂਕ ਨਾਲ ਜੀ ਤੇ ਆ ਮੁੰਡਾ ਕਰਦਾ ਜੀ ਬੜੇ ਸ਼ੌਂਕ ਨਾਲ ਸਾਂਭਦਾ ਜਾਨਵਰ ਇਹ ਇੱਧਰ ਆਏ ਨਹੀਂ ਨਹੀਂ ਬਹੁਤ ਬਹੁਤ ਮੁੰਡੇ ਯਾਰ ਇਹਨਾਂ ਨੇ ਯਾਰ ਘੋੜਾ ਸਾਂਭਿਆ ਯਾਰ ਘੋੜਾ ਚਮਕਾਇਆ ਪਿਆ ਬਿਲਕੁਲ ਬਿਲਕੁਲ ਐਂ ਰੱਖਦੇ ਚਮਕਾ ਕੇ ਇਹਨਾਂ ਨੂੰ ਭਾਵੇਂ ਕੋਈ ਹੋਰ ਕੰਮ ਕਹਿ ਦਈਏ 20 ਸਾਲ ਹੋ ਗਏ ਜੀ ਬੁੱਧਰਾਮ ਨੂੰ ਸਾਡੇ ਕੋਲੇ ਆ ਮੁੰਡੇ ਨੂੰ 20 ਸਾਲ ਹੋ ਗਏ ਆਪਣੇ ਨਾਲ ਕੰਮ ਕਰਦੇ 10-15 ਸਾਲ ਹੀ ਇਹਨੂੰ ਹੋ ਗਏ ਜੀ 10-15 ਦਾ ਇਸ ਕਰਕੇ ਨੂੰ ਜੀ ਜੀ
ਤੇ ਇਹਨਾਂ ਨੂੰ ਘੋੜਿਆਂ ਦਾ ਭੇਤ ਆ ਗਿਆ ਨਾਲ ਹੀ ਨਾਲ ਹੀ ਆ ਗਿਆ ਜੀ ਨਾਲ ਹੀ ਆ ਗਿਆ ਜਿਵੇਂ ਸਾਡੇ ਨਾਲ ਬਿਮਾਰ ਹੋ ਗਏ ਸਿੱਖ ਗਏ ਜ਼ਿਆਦਾ ਰਹਿੰਦੇ ਨੇ ਵਿੱਚ ਆਪਾਂ ਤਾਂ ਚਲੋ ਕਾਰੋਬਾਰ ਤੌਰ 'ਤੇ ਜਾਣਾ ਆਉਣਾ ਪੈਂਦਾ ਇਹਨਾਂ ਫਿਰ ਬਾਕੀ ਗੱਲ ਹੁੰਦੀ ਅੰਦਰੋਂ ਸ਼ੌਂਕ ਇਹਨਾਂ ਨੂੰ ਵੀ ਘੋੜਿਆਂ ਨਾਲ ਜਿਵੇਂ ਕੋਈ ਕਹਿ ਲਓ ਵੀ ਸਾਨੂੰ ਤਾਂ ਫਿਰ ਘੋੜਿਆਂ ਨਾਲ ਇਸ਼ਕ ਹੀ ਹੈ ਅਤੇ ਇਹਨਾਂ ਨੂੰ ਵੀ ਹੋ ਗਿਆ ਨਾਲ ਹੀ ਇਹਨਾਂ ਨੂੰ ਕੋਈ ਹੋਰ ਕੰਮ ਕਹਿ ਦਈਏ ਪਰ ਜਿੰਨਾ ਚਿਰ ਇਹ ਤਸੱਲੀ ਨਾਲ ਘੋੜਿਆਂ ਦਾ ਕੰਮ ਨਾ ਸੈੱਟ ਕਰ ਦੇਣ ਸਾਂਭ ਸੰਭਾਲ ਨਾ ਕਰ ਦੇਣ ਉਹਨਾਂ ਚਿਰ ਹੋਰ ਕੰਮ ਨੂੰ ਹੱਥ ਨਹੀਂ ਪਾਣੀ ਦੀ ਵਾਰੀ ਤਾਂ ਭਾਵੇਂ ਲਾਉਣੋ ਛੱਡ ਆਉਣ ਪਰ ਖਰਕਣਾ ਮਾਰਨਾ ਖਰਕਣਾ ਮਾਰਨਾ ਨਹੀਂ ਭੁੱਲਦੇ ਮੈਂ ਤਾਂ ਸ਼ਰਮਾ ਜੀ ਇੱਕ ਗੱਲ ਤੁਸੀਂ ਹੋਰ ਦੇਖੋ ਹੈ ਨਾ ਵੀ ਜੇ ਤੁਸੀਂ ਪੂਰੀ ਜ਼ਿੰਦਗੀ 'ਚ ਬਾਪੂ ਜੀ ਹੋਣਾ ਦਾ ਬਹੁਤ ਵੱਡਾ ਸਰਕਲ ਆ ਤੁਹਾਡਾ ਸਰਕਲ ਬਿਲਕੁਲ ਬਿਲਕੁਲ ਪਰ ਤੁਸੀਂ ਦੇਖੋਗੇ ਨਾ ਵੀ ਜਦੋਂ ਹੁਣ ਤੁਸੀਂ ਵੀ ਘੋੜਿਆਂ 'ਚ ਆ ਗਏ ਆ ਤਾਂ ਘੋੜਿਆਂ ਨੇ ਵੀ ਜਿੰਨਾ ਤੁਸੀਂ ਪੂਰੀ ਜ਼ਿੰਦਗੀ ਸਰਕਲ ਬਣਾਇਆ ਏਡਾ ਸਰਕਲ ਇਹ ਗੱਲ ਸਹੀ ਹੈ ਜੀ ਸਹੀ ਹੈ ਇਹ ਤੁਹਾਡੀ ਗੱਲ ਬਿਲਕੁਲ ਸੀ ਘੋੜਿਆਂ ਵਾਲੀ ਦੀ ਦੁਨੀਆ ਹੀ ਵੱਖਰੀ ਹੈ ਅਸੀਂ ਘੋੜਿਆਂ ਦਾ ਸੰਸਾਰ ਹੀ ਇੱਕ ਅਲੱਗ ਵੱਸਦਾ ਔਰ ਇੱਕ ਚੀਜ਼ ਮੈਂ ਹੋਰ ਨੋਟ ਕਰੀ ਹੈ ਘੋੜਿਆਂ ਨੂੰ ਕੋਈ ਫੋਨ ਕਰ ਦਿਓ ਆਪਦਾ ਕੰਮ ਛੱਡ ਕੇ ਉਹਦਾ ਕਰ ਦਿਓ ਘੋੜਿਆਂ ਦਾ ਵੀ ਉਹਦੇ ਨਾਲ ਯਾਰੀ ਪੂਰੀ ਪੱਕੀ ਰੱਖੋ ਆਪਾਂ ਦੋ ਕਹਿੰਦੇ ਦੁਨੀਆ ਕਈ ਤਰ੍ਹਾਂ ਦੀ ਹੋ ਗਈ ਹੈ ਨਾ ਪਰ ਘੋੜਿਆਂ ਵਾਲੇ ਅੰਦਰੋਂ ਇਸ ਗੱਲੋਂ ਪੱਕੇ ਆ ਵੀ ਆਪਦੀ ਸੁਸਾਇਟੀ 'ਤੇ ਬਣੇ ਰਹਿੰਦੇ ਆ ਯਾਰ ਮੈਂ ਕਈ ਵਾਰੀ ਗੱਡੀ 'ਚ ਬੈਠਾ ਚੌੜ ਕਰਦਾ ਨਾ ਮੈਂ ਕਿਹਾ ਪ੍ਰੀਤ ਇੱਥੇ ਲਿਖ ਕੇ ਪੋਸਟ ਪਾ ਦੇ ਨਾ ਵੀ ਆਪਣੀ ਗੱਡੀ ਦਾ ਟਾਇਰ ਪਾਟ ਗਿਆ ਤੇ ਚਾਰ ਪੰਜ ਘੋੜਿਆਂ ਵਾਲੇ ਟਾਇਰ ਲੈ ਕੇ ਜ਼ਰੂਰ ਖੜੇ ਹੋਣਗੇ ਹਾਂਜੀ ਇੱਕ MLA ਤੋਂ ਪਵਾ ਦਿਓ ਜੇ ਕੋਈ ਆ ਗਿਆ ਤਾਂ ਮੈਨੂੰ ਕੋਈ ਫੋਨ ਕਰਾਉਣ ਵਾਲਾ ਤਾਂ ਭਾਵੇਂ ਆ ਜਾਵੇ ਚੱਲ ਨਾਲੇ MLA ਤੋਂ ਫੋਨ ਕਰਾਵਾਂਗੇ ਤੇ ਨਾਲ ਟਾਇਰ ਬਦਲਾ ਦਈਏ ਵੀ ਘੋੜਿਆਂ ਵਾਲੇ ਘੋੜਿਆਂ ਵਾਲੇ ਲੋਕ ਦਿਲੋਂ ਮਤਲਬ ਆਪਦੀ ਇੱਕ ਦਿਲੋਂ ਅਟੈਚਮੈਂਟ ਹੈ ਸਾਰਿਆਂ ਦੀ ਸੁਸਾਇਟੀ ਕਹਿ ਲਓ ਇੱਕ ਆਡੀ ਹੈ ਭਾਈਚਾਰਾ ਬਣਿਆ ਹੋਇਆ ਇਹ ਪੱਕੀ ਗੱਲ ਹੈ ਘਰ ਵਾਲੀ ਨਾ ਵਿਆਹ ਚੱਲੇ ਹੋਈਏ ਜਾਂ ਸਹੁਰੀ ਚੱਲੇ ਹੋਈਏ ਘਰ ਵਾਲੀ ਤਿਆਰ ਹੋ ਕੇ ਮੋਟਰਸਾਈਕਲ ਤੇ ਮਗਰ ਬਹਿ ਗਈ ਉਧਰੋਂ ਘੋੜਿਆਂ ਵਾਲਾ ਮੈਂਡ ਆ ਗਿਆ ਕਹਿੰਦਾ ਬੈਂਦ ਉੱਤਰ ਖੜ ਜਾ ਪੰਜ ਕੁ ਚੱਲਦੇ ਆ ਬਾਈ ਆਇਆ ਚਾਰਜ ਪੀ ਲਈਏ ਸਹੀ ਗੱਲ ਆ ਨਹੀਂ ਕਹਿੰਦੇ ਵੀ ਅੱਜ ਹੀ ਚੱਲਨੇ ਆ ਨਾ ਨਹੀਂ ਨਹੀਂ ਉਹ ਕਹਿੰਦੇ ਤੂੰ ਬੈਂਦ ਉੱਤਰ ਮੈਂ ਘੋੜਿਆਂ ਵਾਲਾ ਨੂੰ ਕਈ ਬੰਦੇ ਮੇਰੇ ਕੋਲੇ ਅਜੇ ਆ ਗਏ ਜਿਹੜੇ ਮੈਨੂੰ ਕਦੇ ਆਏ ਨਹੀਂ ਸੀ ਜਾਂ ਮੈਂ ਉਹਨਾਂ ਨੂੰ ਨਹੀਂ ਸੀ ਜਾਣਦਾ ਉਹ ਆਏ ਅੱਛਾ ਬਾਈ ਜੀ ਆਪਾਂ ਘੋੜੇ ਰੱਖੇ ਮੈਂ ਸੁਣਿਆ ਸੀ ਯਾਰ ਆਪਾਂ ਉਹ ਬੜੀ ਚਾਹ ਚ ਬਾਬਾ ਜੀ ਵੇਖੀਏ ਘੋੜੇ ਮੈਂ ਚੱਲ ਬਾਈ ਵੇਖੀਏ ਬੜੀਆਂ ਗੱਲਾਂ ਦੱਸ ਕੇ ਗਏ ਬੜੀਆਂ ਪੁੱਛ ਕੇ ਗਏ ਤਾਂ ਉਹ ਇੱਕ ਮਤਲਬ ਸਵਾਦ ਹੈ ਨਹੀਂ ਤਾਂ ਉਹ ਕਿਸੇ ਤੇ ਕਿਸੇ ਨੇ ਕੀ ਲੈਣਾ ਤੁਸੀਂ ਸਿਆਣੇ ਕਿਸੇ ਦੇ ਘੋੜਿਆਂ ਤੋਂ ਕੀ ਲੈਣਾ ਜਾਣਦਾ ਨਹੀਂ ਹਾਂ ਮਤਲਬ ਅਗਲਾ ਪਰ ਫਿਰ ਵੀ ਘੋੜਿਆਂ ਵਾਲੇ ਇੱਕ ਦੂਜੇ ਕੋਲੇ ਆ ਜਾਂਦੇ ਆ ਘੋੜੇ ਵੇਖਣ ਆ ਜਾਂਦੇ ਆ ਬਾਈ ਜਾਨਵਰ ਠੀਕ ਹੈ ਇਹ ਤਿੰਨ ਬੱਚੇ ਹੀ ਸਾਡੇ ਘਰ ਦੇ ਬਰੀਡ ਹੈ ਜੀ ਬਾਕੀ ਟੋਟਲ ਜਾਨਵਰ 13-14 ਜਿਹੜੇ ਹੈਗੇ ਸਾਰੇ ਅਸੀਂ ਪਰਚੇਜ ਹੀ ਕਰੇ ਜੀ ਹਾਂ ਵੈਸੇ ਇੰਨਾ ਮੈਂ ਦੇਖ ਲਿਆ ਤੁਹਾਡਾ ਵੀ ਤੁਹਾਡੇ ਕੋਲੇ ਤੁਸੀਂ ਜਾਂ ਤਾਂ ਪਹਿਲਾਂ ਰੀਡ ਕੀਤਾ ਮਾਰਕੀਟ ਨੂੰ ਜਾਂ ਕਹਿ ਲਓ ਹਾਂ ਥੋੜਾ ਉਤਾ ਫਿਰ ਹੈ ਤਾਂ ਉਹ ਚੀਜ਼ ਦਾ ਕਰਕੇ ਤੁਹਾਡੇ ਕੋਲ ਜਾਨਵਰ ਪਹਿਲਾਂ ਮੁੱਢ 'ਚ ਹੀ ਚੰਗੇ ਆ ਹਾਂ ਹਾਂਜੀ ਚੰਗੇ ਆ ਬਿਲਕੁਲ ਚੰਗੇ ਆ ਚੰਗੇ ਉਹਦੇ ਨਾ ਆਸਟ੍ਰੇਲੀਅਨ ਵਾਲੀ ਖੁਰੀ ਲੱਗਦੀ ਜੀ 6 ਨੰਬਰ ਅੱਜ ਤੁਹਾਨੂੰ ਦਿਖਾਉਣਾ ਮੈਂ ਜੀ ਉਹਦੇ ਜਿਹੜੇ ਪੈਰਾਂ ਵਾਲੇ ਸੁਣਦੇ ਜੀ ਤੁਸੀਂ ਵੇਖੋ 6 ਨੰਬਰ ਆਲਰੇਡੀ ਜੀ ਐਨੂੰ ਇਹ ਡਾਕਟਰ ਉਰੇ ਓਏ ਇਹ ਜਿਹੜੀ ਪੈਰਾਂ ਥੱਲੇ ਸੁਣਦੇ ਜੀ ਤੁਸੀਂ ਦੇਖੋ ਘੋੜੇ ਵਰਗੀ ਹੈ ਜੀ ਤੇ 6 ਨੰਬਰ ਖੁਰੀ ਲੱਗਦੀ ਜੀ ਖੁੱਲੀ ਬਹੁਤ ਆ ਘੋੜੀ ਬਹੁਤ ਹੈ ਜੀ ਵੱਡੀ ਬਹੁਤ ਆ ਘੋੜੀ ਬਹੁਤ ਵੱਡੀ ਹੈ ਜੀ ਬਹੁਤ ਵੱਡੀ ਅੱਛਾ ਐਡੇ ਇੰਨੇ ਚੌੜੇ ਪੈਰ ਆ ਇਹਦੇ ਹਾਂ ਇੰਨੇ ਹਾਂ ਵੱਡੇ ਆਸਟ੍ਰੇਲੀਅਨ ਵਾਲੇ ਜਿਹੜੀ ਬਾਸ਼ਾ ਨੂੰ ਖੁਰੀ ਲੱਗਦੀ ਹੈ ਜੀ ਉਹ ਹੀ ਇਹਦੇ ਲੱਗਦੀ ਹੈ ਬਹੁਤ ਵੱਡੀ ਗੱਲ ਆ ਮੂੰਹ ਨਾਲ ਕਹਿਣ ਲਈ ਗੱਲ ਆ ਤੇ ਉਹੋ ਜਿਹੇ ਜਾਨਵਰ ਤੁਸੀਂ ਪਾੜ ਲਏ ਮਾਰਕੀਟ ਵਿੱਚ ਘੋੜੇ ਦਾ ਭਲੇਖਾ ਪਾਉਂਦੀ ਪਈ ਜੀ ਘੋੜੀ ਮਤਲਬ ਪੂਰੀ ਬੋਡੀ ਤੋਂ ਜਦੋਂ ਚੱਲਦੀ ਹੈ ਪਹਿਲਾਂ ਰਾਈਡ ਵੀ ਵਧੀਆ ਕਰਦੇ ਸੀ ਰਾਜਕੰਠ ਤੋਂ ਹੀ ਮੀਟ ਹੈ ਜੀ ਬਾਈ ਮਤਲਬ ਮਕਸਦ ਭਵਿੱਖ ਚ ਜਾ ਕੇ ਬਸ ਵੀ ਇੰਨੇ ਕੁ ਘੋੜੇ ਮੇਨਟੇਨ ਫਾਰਮ ਇੰਨਾ ਕੀ ਕਰਨ ਦਾ ਇਰਾਦਾ ਹੈ ਜਾਂ ਵਪਾਰ ਕਰਨਾ ਚਾਹੁੰਦੇ ਨਹੀਂ ਵਪਾਰ ਨਹੀਂ ਕਰਨ ਦਾ ਇਰਾਦਾ ਜੀ ਉਹ ਫਾਰਮ ਬਰੀਡਿੰਗ ਚ ਵਧਾਉਣ ਦਾ ਇਰਾਦਾ ਜੀ ਬਰੀਡਿੰਗ ਚ ਵਧਾਉਣ ਦਾ ਇਰਾਦਾ ਜੀ ਆਪਣਾ ਇਹ ਕੋਈ 10 ਘੋੜੇ 20 ਰੱਖ ਲਏ ਆਪਣਾ ਐਡਾ ਕਿ ਨਹੀਂ ਮਕਸਦ ਇਹਨੂੰ ਅੱਗੇ ਵੱਡਾ ਕਰਨ ਦਾ ਇਰਾਦਾ ਜੀ ਔਰ ਵੱਡੇ ਪੱਧਰ ਦੀ ਬਰੀਡ ਤੇ ਜਾਣ ਦਾ ਇਰਾਦਾ ਜੀ ਵਪਾਰ ਲੈਵੇ ਚਾਲੀ ਨਹੀਂ ਬਰੀਡਿੰਗ ਚ ਜੀ ਬਰੀਡਿੰਗ ਚ ਹਾਂਜੀ ਬਈ ਮੰਨ ਲਓ ਸਾਲ ਚ 2 ਵੀ ਪੈਦਾ ਹੋਣ ਤਾਂ ਸਿਰਾ ਪੈਦਾ ਹੋ ਜਾਂਦਾ ਅਗਲਾ ਕਵੇ ਵੀ ਯਾਰ ਹਾਂ ਟੌਪ ਹੋਵੇ ਨਹੀਂ ਜੇ ਅਸੀਂ ਹੋਰ ਵੀ ਫਾਰਮ ਚਾਵਾਂਗੇ ਨਹੀਂ ਦੋ ਨਹੀਂ ਮਤਲਬ ਮੈਂ ਜਿਵੇਂ ਹੁਣ ਹੈਗੀ ਨਹੀਂ ਕਿੰਨੇ ਵੱਲੋਂ ਕਾਫੀ ਜਾਨਵਰ ਵੱਡਾ ਇਹਨੂੰ ਕਰਨ ਦਾ ਇਰਾਦਾ ਜੀ ਹਾਂ ਬਈ ਮਤਲਬ ਮੈਂ ਮੇਰਾ ਮਸਲਾ ਇਹ ਹੋ ਬਈ ਕਈ ਵੀ ਜਦੋਂ ਆਪਾਂ 20 ਵੀ ਜਾਨਵਰ ਪੈਦਾ ਕਰਦੇ ਹਾਂ ਨਾ ਪੈਦਾ ਤਾਂ ਉਹਨਾਂ 'ਚ 2 ਕੀ ਬਹੁਤ ਕਮਾਲ ਤਾਂ 2 ਹੀ ਪੈਦਾ ਬਿਲਕੁਲ ਬਹੁਤ ਕਮਾਲ ਤਾਂ ਬਿਲਕੁਲ ਵੀ ਜੇ ਹੁਣ ਆਪਾਂ ਬਾਦਸ਼ਾਹ ਦੀ ਗੱਲ ਕਰੀਏ ਤੇ ਉਹ ਐਂ ਨਹੀਂ ਗਾ ਵੀ ਪ੍ਰਿੰਸ ਨੇ ਸਾਰੀ ਬਾਦਸ਼ਾਹ ਜੰਮਦੇ ਬਿਲਕੁਲ ਬਿਲਕੁਲ ਸਾਰੇ ਚੈਂਪੀਅਨ ਥੋੜੀ ਨਾ ਬਣਦੀ ਜੀ ਠੀਕ ਹੈ ਤੁਹਾਡੀ ਗੱਲ ਵੀ ਉਹ ਕੋਈ ਹਜ਼ਾਰਾਂ 'ਚੋਂ ਸੈਂਕੜਿਆਂ 'ਚੋਂ ਇੱਕ ਅੱਧਾ ਹੀ ਹੁੰਦਾ ਬਿਲਕੁਲ ਬਾਈ ਜੀ ਬਿਲਕੁਲ ਵੀ ਉਸ ਤਰ੍ਹਾਂ ਦੀ ਗੱਲ ਕਰਦਾ ਵੀ ਐਵੇਂ ਦਾ ਹੁੰਦਾ ਬੰਦੇ ਦਾ ਵੀ ਇੱਕ ਅੱਧਾ ਜਾਨਵਰ ਜਿਹੜੇ 2ਵੇਂ ਸਾਲ 'ਚ ਪੈਦਾ ਕਰਾਂ ਸਿਰਾ ਕਰਦੇ ਸਹੀ ਗੱਲ ਤੁਹਾਡੀ ਹੈ ਨਾ ਸਹੀ ਗੱਲ ਤੇ ਠੀਕ ਆ ਬਾਈ ਮਿਹਨਤ ਕਰਨੀ ਪੈਂਦੀ ਆ ਹੌਲੀ ਹੌਲੀ ਸਬਰ ਮਿਹਨਤ ਤਾਂ ਫਿਰ ਘੋੜੇ ਦਾ ਬਾਈ ਜੀ ਘੋੜੇ ਦੇ ਵਿੱਚ ਕੋਈ ਸੈਂਸਰ ਪਰਮਾਤਮਾ ਨੇ ਲਾਇਆ ਹੋਇਆ ਇਹ ਤੁਹਾਨੂੰ ਨਾ ਆਪਦੇ ਵੱਲ ਖਿੱਚਦਾ ਜੀ ਮਿਹਨਤ ਫਿਰ ਕਰਵਾ ਲੈਂਦਾ ਮਤਲਬ ਜੇ ਅੱਜ ਸਮਾਜ ਦੇ ਵਿੱਚ ਜੇ ਆਪਾਂ ਜਿਹੜੀਆਂ ਨਸ਼ੇ ਵਾਲੀਆਂ ਕੁਰੀਤੀਆਂ ਗਲਤ ਸੁਸਾਇਟੀਆਂ ਵਾਲੀਆਂ ਆਪਾਂ ਸੁਣਦੇ ਹਾਂ ਸਾਰੀਆਂ ਗੱਲਾਂ ਮਤਲਬ ਤੇ ਜੇ ਮੈਨੂੰ ਲੱਗਦਾ ਘੋੜਾ ਉਸ ਪਾਸੇ ਨੂੰ ਜਾਣ ਤੋਂ ਰੋਕਦਾ ਬਿਲਕੁਲ ਜੇ ਕਿਸੇ ਦੇ ਘਰੇ ਘੋੜਾ ਆ ਜੇ ਤੇ ਉਹਨਾਂ ਦਾ ਜੇ ਕੋਈ ਜਵਾਕ ਅਗਲਾ ਕਹਿੰਦਾ ਉਹਦੀ ਫਿਰ ਰਾਖੀ ਰੱਖਣ ਦੀ ਲੋੜ ਨਹੀਂ ਆਪ ਹੀ ਲੱਗਣ ਉਹ ਧਿਆਨ ਉਹਦੇ ਉਰੇ ਉਰੇ
ਇੰਸਟਾਗ੍ਰਾਮ ਤੇ ਨਹੀਂ ਯੂਟਿਊਬ ਤੇ ਆ ਯੂਟਿਊਬ ਤੇ ਪੰਜਾਬ ਆ ਇੰਸਟਾਗ੍ਰਾਮ ਤੇ ਹੈਗਾ ਫੇਸਬੁੱਕ ਤੇ ਵੀ ਆ ਅੱਛਾ ਫੇਸਬੁੱਕ ਤੇ ਵੀ ਆ ਇੰਸਟਾਗ੍ਰਾਮ ਤੇ ਦੋ ਚੀਜ਼ਾਂ ਰਹਿ ਗਈਆਂ ਸੀ ਸਾਡੀਆਂ ਤੋਂ ਪ੍ਰਮੋਟ ਕਰਨ ਵਾਲੀਆਂ ਹਾਂ ਇੱਕ ਇੰਸਟਾਗ੍ਰਾਮ ਤੇ ਵੀ ਪੰਜਾਬ ਵਾਸਤੇ ਪਲੈਟਫਾਰਮ ਆ ਫੇਸਬੁੱਕ ਤੇ ਵੀ ਅਸਲ 'ਚ ਪਤਾ ਗੱਲ ਕੀ ਹੋਈ ਇਹਦਾ ਬਣਾਇਆ ਤਾਂ ਕੱਲੇ ਯੂਟਿਊਬ ਤੇ ਆ ਇਹਨੇ ਕਿਹਾ ਵੀ ਚਾਚੇ ਦੀ ਵੀਡੀਓ ਪੈਣ ਤੋਂ ਪਹਿਲਾਂ ਮੈਂ ਯੂਟਿਊਬ ਤੇ ਮੈਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਲਊਂਗਾ ਬਣਾ ਤੇ ਹੁਣੇ ਮੈਂ ਬੋਲ ਲੈਣਾ ਇਹ ਅਸਲ ਦੇ ਵਿੱਚ ਦਿਮਾਗ ਇਹਦਾ ਮੌਕੇ ਤੇ ਆਹ ਕੰਮ ਕਰਕੇ ਹਨਾ ਐਂ ਹੋਇਆ ਨਾ ਉਦੋਂ ਤੁਹਾਨੂੰ ਸੱਚ ਦੱਸ ਬੈਠਾ ਪਹਿਲਾਂ ਤਾਂ ਇਹਨੇ ਕਹਿਤਾ ਵੀ ਯੂਟਿਊਬ ਤੇ ਇਕੱਲਾ ਫਿਰ ਇਹਦਾ ਮੌਕੇ ਤੇ ਦਿਮਾਗ ਕੰਮ ਕੀਤਾ ਵੀ ਕਮਲਿਆ ਵੀਡੀਓ ਕਿਹੜਾ ਅੱਜ ਹੀ ਪੈਣ ਲੱਗੀ ਆ ਵੀਡੀਓ ਜਦੋਂ ਨੂੰ ਪਊ ਮੈਂ ਰਾਤ ਤੇ ਰਾਤ ਚੈਨਲ ਬਣਾ ਦੂੰਗਾ ਫੇਸਬੁੱਕ ਤੇ ਇੰਸਟਾਗ੍ਰਾਮ ਵਾਲਾ ਵੀ ਹਾਂ ਉਹ ਕੇਸ 'ਚ ਰਾਤ ਤੇ ਰਾਤ ਚੈਨਲ ਬਣਿਆ ਨਵਾਂ ਬਣਿਆ ਪੰਜਾਬ ਵਾਸਤਾ ਡਫਾਰਮ ਵਾਲਾ ਅਤੇ ਭਾਈ ਇਹਨੂੰ ਤਿੰਨੇ ਥਾਵਾਂ 'ਤੇ ਫਾਲੋ ਕਰਨਾ ਇੰਸਟਾਗ੍ਰਾਮ 'ਤੇ ਵੀ ਕਰਨਾ ਯੂਟਿਊਬ 'ਤੇ ਵੀ ਕਰਨਾ ਫੇਸਬੁੱਕ 'ਤੇ ਵੀ ਕਰਨਾ ਟਵਿੱਟਰ 'ਤੇ ਵੀ ਕਹਿ ਦੇਈਏ ਹੁਣ ਨਾਲ ਦੀ ਨਾਲ ਟਵਿੱਟਰ 'ਤੇ ਵੀ ਚੱਕ ਦੇ ਕੰਮ ਲੈ ਵੀ ਇਹ ਕਰਿਓ ਵੀ ਮਤਲਬ ਫਾਲੋ ਕਰਨਾ ਹੈ ਤੁਸੀਂ ਇਹਨੂੰ ਪੱਕਾ ਫਾਲੋ ਕਰਨਾ ਠੀਕ ਹੈ ਕਿ ਨਹੀਂ ਬਸ ਠੀਕ ਹੈ ਹੋ ਗਿਆ ਕਰਦਾ ਕੰਮ ਲੋਟਾ ਬਾਈ ਹੋਰ ਤਾਂ ਨਹੀਂ ਰਹੇਗੀ ਕੋਈ ਗੱਲ ਨਹੀਂ ਨਹੀਂ ਗੱਲ ਲੋਟਾ ਲੈ ਵੀ ਜਿਉਂਦੇ ਰਹੋ ਹਾਂ ਦੋ ਆਸਟ੍ਰੇਲੀਆ ਨੇ ਬਾਈ ਉਹ ਤਾਂ ਮੈਂ ਪਹਿਲਾਂ ਮੁੱਢ 'ਚ ਹੀ ਕਰ ਦੂੰਗਾ ਇਹ ਸਾਡੀ ਭੂਆ ਜੀ ਦੇ ਲੜਕੇ ਨੇ ਇਹਨਾਂ ਨੂੰ ਬੜਾ ਸ਼ੌਂਕ ਹੈ ਜੀ ਘੋੜਿਆਂ ਦਾ ਇਹ ਮਤਲਬ ਮਲੋਟ ਤੋਂ ਹੈ ਇਹ ਮਤਲਬ ਸਾਨੂੰ ਤਾਂ ਪਹਿਲਾਂ ਘੱਟ ਮਿਲਣਾ ਆਉਂਦਾ ਸੀ ਜਦੋਂ ਦੇ ਹੁਣ ਘੋੜੇ ਘੜੇ ਆਏ ਇਹ ਘੋੜਿਆਂ ਨੂੰ ਵੇਖਣ ਵਾਸਤੇ ਸਵਾਰੀ ਕਰਨ ਦਾ ਇਹਨੂੰ ਸ਼ੌਂਕ ਹੈ ਆ ਜਾਂਦਾ ਛੇਤੀ ਜਿਵੇਂ ਤੁਹਾਨੂੰ ਕਿਹਾ ਵੀ ਘੋੜਾ ਖਿੱਚਦਾ ਹੁੰਦਾ ਨਾ ਬੰਦੇ ਨੂੰ ਆਪ ਖਿੱਚਦਾ ਇਹਨੂੰ ਵੀ ਸ਼ੌਂਕ ਬਹੁਤ ਹੈ ਜੀ ਇਹਦੇ ਘਰੇ ਬਣਵਾ ਦਿਆਂਗੇ ਉੱਚੀ ਘੋੜੀ ਪੱਕਾ ਪੱਕਾ ਪੱਕੀ ਬਣ ਕੇ ਰੋਏ ਤਾਂ ਜਿਹੜਾ ਇੱਥੇ ਘੋੜਿਆਂ ਕੋਲੇ ਬਹਿਣ ਲੱਗ ਉਹਨੇ ਬਣਾ ਕੇ ਹਟਣਾ ਆਪਾਂ ਯਾਰ ਜਿਹੜਾ ਆ ਨੁਕਰਾ ਦੰਦੀਆਂ ਵੱਢਦਾ ਫਿਰਦਾ ਆਪਾਂ ਇਹ ਬਿਲਕੁਲ ਉਧਰੋਂ ਇਹ ਦੰਦੀਆਂ ਵੱਢਦਾ ਫਿਰਦਾ ਲਿਆਉਣਾ ਦੋਵਾਂ ਦੀ ਟਰਕ ਪੂਰਾ ਕਰ ਦਿਆਂਗੇ ਇਹ ਰਸਿਆ ਤੇ ਇਹ ਦੰਦੀਆਂ ਵੱਢਦਾ ਬਛੇਰਾ ਚੰਗਾ ਜਾਗ ਲੱਗ ਗਈ ਹੁਣ ਨਿਕਲਦੇ ਤਾਂ ਹੈ ਨੀ ਖੂਨ ਚੋਂਦਰੇ ਇਹ ਨਿਕਲਦੇ ਨੀ ਇਹਨਾਂ ਦੇ ਪਿੰਡੇ ਤੇ ਬਾਈ ਜਿਹਨੇ ਹੱਥ ਫੇਰ ਲਿਆ ਉਹ ਇਹ ਆਤਮਾ ਚ ਵੜ ਜਾਂਦੇ ਆ ਜਦੋਂ ਦੇਵਤਿਆਂ ਤੇ ਦਾਨਵਾਂ ਨੇ ਸਮੁੰਦਰ ਮੰਥਨ ਕੀਤਾ ਉਹਦੇ ਚੋਂ 12 ਰਤਨ ਨਿਕਲੇ ਤੇ 12 ਰਤਨਾਂ ਦੇ ਵਿੱਚੋਂ ਇੱਕ ਰਤਨ ਆ ਜਿਹੜਾ ਉਹ ਘੋੜਾ ਹੈ ਤੇ ਜਿਹਨੇ ਯਾਰ ਇਹ ਮਤਲਬ ਰਤਨ ਆ ਯਾਰ ਨਾ ਨਾ ਰਤਨ ਦੁਨੀਆਂ ਦੀਆਂ ਮਤਲਬ 12 ਜਿਹੜੀਆਂ ਨਯਾਬ ਚੀਜ਼ਾਂ ਨਿਕਲੀਆਂ ਪੂਰੀ ਦੁਨੀਆਂ ਦੀਆਂ ਬਿਲਕੁਲ ਸਮੁੰਦਰ ਚੋਂ ਉਹਨਾਂ ਦੇ ਵਿੱਚੋਂ ਇੱਕ ਰਤਨ ਹੈ 12 ਪੂਰੀ ਦੁਨੀਆਂ ਦੇ ਸਮੁੰਦਰ ਚੋਂ 12 ਚੀਜ਼ਾਂ ਤੇ 12ਵੀਂ ਚੀਜ਼ ਹੈ ਇਹ ਕਿੱਡਾ ਵੱਡਾ ਇਹਦਾ ਰੁਤਬਾ ਹੈ ਕਿੱਡਾ ਵੱਡਾ ਇਹਦਾ ਰੁਤਬਾ ਤੁਸੀਂ ਪੜਿਓ ਕਿਤੇ ਗੂਗਲ ਕਰ ਲਿਓ ਬਿਲਕੁਲ ਵੀ ਜਿਹੜੇ 12 ਰਤਨ ਹੈ 12 ਰਤਨਾਂ ਦੇ ਵਿੱਚੋਂ ਇੱਕ ਘੋੜਾ ਰਤਨ ਹੈ ਠੀਕ ਹੈ ਘੋੜਾ ਰਤਨ ਹੈ ਠੀਕ ਹੈ ਤੇ ਸੂਰਜ ਦਾ ਪੁੱਤ ਹੈ ਬਿਲਕੁਲ ਬਿਲਕੁਲ ਸ਼ਕਤੀ ਦਾ ਪ੍ਰਤੀਕ ਮੰਨਿਆ ਜਾਂਦਾ ਜਿਹੜੇ ਆਮ ਲੋਕ ਆ ਉਹ ਸੁਬਹ ਉੱਠਦੇ ਹਾਂ ਜਦੋਂ ਜਿਹੜੇ ਲੋਕ ਇਹਦੇ ਪ੍ਰਤੀ ਸ਼ਰਧਾ ਰੱਖਦੇ ਆ ਜਦੋਂ ਆਪਾਂ ਸੁਬਹ ਉੱਠਦੇ ਹਾਂ ਘੋੜਾ ਲੈ ਕੇ ਨਿਕਲਦੇ ਹਾਂ ਤਾਂ ਬਹੁਤ ਲੋਕ ਜਦੋਂ ਸੁਬਹ ਸੁਬਹ ਕਿਤੇ ਘਰੋਂ ਬਾਹਰ ਨਿਕਲਦੇ ਤਾਂ ਉਹਨਾਂ ਦੇ ਘੋੜਾ ਮੱਥੇ ਲੱਗ ਜੇ ਤਾਂ ਫਿਰ ਉਹ ਇਹਨੂੰ ਬਹੁਤ ਸ਼ਰਧਾ ਮੱਥਾ ਟੇਕਦੇ ਆ ਸ਼ੁਭ ਸਮਝਦੇ ਆ ਠੀਕ ਹੈ ਤੇ ਉਹਨਾਂ ਨੂੰ ਲੱਗਦਾ ਕਿ ਬਈ ਸਾਡੇ ਜਿਵੇਂ ਚੜ੍ਹਦੇ ਸੂਰਜ ਨੂੰ ਮੱਥਾ ਟੇਕਦੇ ਆ ਤਾਂ ਇਹਨੂੰ ਚੜ੍ਹਦਾ ਸੂਰਜ ਮੰਨਿਆ ਜਾਂਦਾ ਸ਼ੁਭ ਗਿਣਿਆ ਜਾਂਦਾ ਬਿਲਕੁਲ ਹਾਂ ਸੂਰਜ ਦਾ ਪੁੱਤ ਮੰਨਿਆ ਜਾਂਦਾ ਸ਼ਕਤੀ ਦਾ ਪ੍ਰਤੀਕ ਘੋੜਿਆਂ ਦੀ ਫੋਟੋ ਲਾ ਲੈਂਦੇ ਆ ਆਪਣੇ ਆਪਦੇ ਦਫ਼ਤਰ 'ਚ ਜਾਂ ਘਰੇ ਜਿਹੜੇ ਮਤਲਬ ਉਹ ਜਿਹੜੇ ਸੱਤ ਦੌੜਦੇ ਘੋੜੇ ਕੁੜੀ ਉਹਦੀ ਵਜ੍ਹਾ ਜੀ ਇਹਦੇ ਨਾਲ ਸ਼ਕਤੀ ਦਾ ਪ੍ਰਤੀਕ ਕੋਈ ਇਹਦੀਆਂ ਤਾਂ ਖੁਰੀਆਂ ਲਾਉਣ ਤੋਂ ਬਾਅਦ ਵੀ ਲੋਕ ਘਰੇ ਟੰਗਦੇ ਜੀ ਉਹ ਤਾਂ ਫਿਰ ਘੋੜਾ ਆਪਣੇ ਦਾ ਰੱਬ ਨੇ ਘਰੇ ਫਿਰ ਘੋੜਾ ਹੀ ਭੇਜਤਾ ਘੋੜਾ ਹੀ ਭੇਜਤਾ ਇਹਨਾਂ ਨੂੰ ਪਰਮਾਤਮਾ ਦੀ ਕਿਰਪਾ ਹੀ ਹੋ ਗਈ ਨਾ ਜੀ ਲੋਕ ਤਾਂ ਕੁੜੀਆਂ ਲਿਜਾ ਕੇ ਟੰਗ ਲੈਂਦੇ ਕੁੜੀਆਂ ਨੌ ਪਾਲਦੇ ਫਿਰ ਨੌ ਪਾਲਦੇ ਮੈਂ ਉਹੀ ਗੱਲ ਕਰ ਰਿਹਾ ਜੀ ਆਪਣੇ ਤਾਂ ਫਿਰ ਉਹਨੇ ਵੈਗਰੂ ਨੇ ਘੋੜੇ ਹੀ ਕਰਤੇ ਤਾਂ ਉਹਦੀ ਕਿਰਪਾ ਹੋ ਗਈ ਨਹੀਂ ਪਾਉਂਦੇ ਕਾਲੀ ਘੋੜੇ ਦੀ ਖੁਰੀ ਆਪਾਂ ਕਹਿ ਦਿੰਦੇ ਹਾਂ ਕਿੰਨੀ ਸ਼ੁਭ ਗਿਣੀ ਜਾਂਦੀ ਹੈ ਯਾਰ ਖੁਰੀ ਪਾਉਂਦੇ ਲੋਕ ਸਰਦਾਰ ਜੀ ਇਹਨਾਂ ਦੇ ਬਾਲਾਂ ਨੂੰ ਮੜਾ ਕੇ ਲੋਕ ਗਲ 'ਚ ਪਾਉਂਦੇ ਆ ਹੈਨਾ ਹਾਂ ਵੀ ਮਤਲਬ ਬਹੁਤ ਕੁਛ ਮਤਲਬ ਲੋਕਾਂ ਦੀਆਂ ਇਹਨਾਂ ਪ੍ਰਤੀ ਮਾਨਤਾਵਾਂ ਹੈ ਬਿਲਕੁਲ ਬਿਲਕੁਲ ਵੀ ਬਹੁਤ ਕੁਛ ਇਹਨਾਂ ਪ੍ਰਤੀ ਬਹੁਤ ਸ਼ਰਧਾ ਨਹੀਂ ਪਹਿਲਾਂ ਤੋਂ ਲੈ ਕੇ ਗੁਰੂਆਂ ਪੀਰਾਂ ਦੀ ਪਾਤ ਪਨੀ ਰਹੀ ਹੈ ਸਵਾਰੀ ਰਹੀ ਹੈ ਆਪਣੇ ਗੁਰੂਆਂ ਨੇ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਖੜਦਾ ਖੜਦਾ ਬਹੁਤ ਸੋਹਣਾ ਐਂ ਖੜਦਾ ਇਹ ਐਂ ਖੜਦਾ ਜੀ ਸਟਾਈਲ ਹੈ ਇਹਦਾ ਬਾਦਸ਼ਾਹ ਦਾ ਸਟਾਈਲ ਵੀ ਬਾਦਸ਼ਾਹ ਲਈ ਖੜਨ ਦਾ ਹਾਂ ਮਤਲਬ ਬਾਦਸ਼ਾਹ ਵਾਲੇ ਸਟਾਈਲ 'ਚ ਹੀ ਖੜਦਾ ਜੀ ਬਾਦਸ਼ਾਹ ਵਾਲੇ ਰੋਬ ਹੈ ਇਹਦਾ ਬਾਦਸ਼ਾਹ ਵਾਲੀ ਚਾਲ ਹੈ ਜੀ ਇਹਦੀ ਆਰਾਮ ਨਾਲ ਚੱਲਣਾ ਬੈਠ ਜਾਂਦੇ ਬਾਈ ਤੁਸੀਂ ਇਹ ਹਾਂ ਬੈਠ ਜਾਂਦੇ ਅੱਛਾ ਗੇੜਾ ਗੁੜਾ ਗੇੜਾ ਗੁੜਾ ਕੱਢ ਲੈਂਦੇ ਕੋਈ ਗੱਲ ਨਹੀਂ ਵਧੀਆ ਰਾਈਡ ਕਰਾ ਲੈਂਦੇ ਕੋਈ ਐਸੀ ਗੱਲ ਨਹੀਂ ਮਤਲਬ ਐਂ ਨਹੀਂ ਹੈਗਾ ਕੋਈ ਖਰਾਬ ਨਹੀਂ ਕਰਦੇ ਨਹੀਂ ਫਿਰ ਜਦੋਂ ਬਾਈ ਐਡਾ ਵੱਡਾ ਜ਼ਬਰਦਸਤ ਘੋੜਾ ਨਾ
ਤੇ ਉਹ ਉਹ ਸਿੱਟਦਾ ਨਹੀਂ ਨਾ ਨਾ ਕਿਉਂਕਿ ਉਹਨੂੰ ਤਾਂ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ ਹਾਂ ਉਹ ਕਿਉਂਕਿ ਉਹਨੂੰ ਕੋਈ ਉਹ ਨਹੀਂ ਹੈਗਾ ਹੁਣ ਜਿਵੇਂ ਆਪਾਂ ਨੂੰ 5 ਕਿਲੋ ਭਾਰ ਚਕਾ ਦੇ ਆਪਾਂ ਸਿੱਟਣੇ ਨਹੀਂ ਬਿਲਕੁਲ ਬਿਲਕੁਲ ਜੇ ਹੁਣ ਆਪਾਂ ਨੂੰ 50 ਕਿਲੋ ਭਾਰ ਚਕਾਵਾਂਗੇ ਉਹਨੂੰ ਸਿੱਟਣੇ ਬਿਲਕੁਲ ਬਿਲਕੁਲ ਤੇ ਮਾੜੇ ਘੋੜੇ ਤੇ ਬੈਠਾਂਗੇ ਉਹ ਸਿੱਟਦਾ ਹੁੰਦਾ ਔਖਾ ਹੁੰਦਾ ਉਹ ਤੰਗ ਹੁੰਦਾ ਸਿੱਟਦਾ ਬਿਲਕੁਲ ਜੀ ਹਾਂ ਨਾ ਬਾਈ ਬਿਲਕੁਲ ਬਾਈ ਜੀ ਹਾਂ ਦਿਖਾਇਓ ਕਿ ਉਧਰ ਦੂਜਾ ਕਿਹੜਾ ਕਿੱਥੇ ਬੰਨਿਆ ਵਾ ਆ ਜਾਓ ਜੀ ਚਲੋ ਇਹ ਬਾਈ ਡੀਐਨਏ ਪਾਸ ਹੋ ਗਿਆ ਹੈ ਹਾਂ ਡੀਐਨਏ ਪਾਸ ਜੀ ਡੀਐਨਏ ਪਾਸ ਆ ਬਿਲਕੁਲ ਇਹਦੀ ਕਿੰਨੀ ਹਾਈਟ ਹੋਊਗੀ ਬਾਈ ਭਲਾ ਇਹਦੀ ਹਾਈਟ ਹੈਗੀ ਜੀ 64 ਪਲੱਸ 65 ਦੇ ਆਸ-ਪਾਸ ਹੈ ਜੀ ਇਧਰਲੇ ਪਾਸੇ ਮਾੜਾ ਦਿਖਾ ਦੀ ਬੁੱਤੇ ਇਧਰਲੇ ਪਾਸੇ ਦੀ ਆ ਕੇ ਦਿਖਾ ਦੀ ਇਹ ਅਸੀਂ ਇੱਕ ਵਾਰੀ ਲਾਈਵ ਮਿਲ ਕੇ ਵੀ ਦਿਖਾਇਆ ਜੀ ਕਈ ਵਾਰੀ ਜੀ ਇਹ 64 ਪਲੱਸ ਹੈ ਜੀ ਅੱਛਾ 65 ਥੋੜਾ ਦੱਬਦਾ ਤੇ ਦੂਸਰਾ ਜਦੋਂ ਦਾ ਘੋੜਾ ਆਇਆ ਉਦੋਂ ਦਾ ਇਹ ਮਤਲਬ ਕਰਦਾ ਨਹੀਂ ਉਹਦੇ ਨਾਲ ਨਹੀਂ ਲੜਦਾ ਲੜਦਾ ਇਹ ਨਹੀਂ ਕੋਈ ਆ ਜੀ ਗੱਲ ਨਹੀਂ ਹੈਗੀ ਵੈਸੇ ਤਾਂ ਅਲੱਗ-ਅਲੱਗ ਨੇ ਪਰ ਫਿਰ ਵੀ ਲੜਦੇ ਪੂਰੇ ਖੁੰਡੀ ਕਰ ਕਰਨੇ ਆ ਹੁਣ ਥੋੜੇ ਜਿਹਾ ਹੁਣੇ ਜੋੜਦਾ ਹੈ ਇੱਕ ਸੋਹਣਾ ਘੋੜਾ ਹੈ ਪਿੱਛੇ ਜੇ ਜਦੋਂ ਤੁਸੀਂ ਇਹਨੂੰ 20 ਦਿਨਾਂ ਵਾਸਤੇ ਕਿੰਨੇ ਦਿਨਾਂ ਵਾਸਤੇ ਫ੍ਰੀ ਕਰਤਾ ਸੀ 20 ਦਿਨਾਂ ਵਾਸਤੇ ਫ੍ਰੀ ਕੀਤਾ ਸੀ ਇਹਨੂੰ 20 ਦਿਨਾਂ ਵਾਸਤੇ ਅਸੀਂ ਫ੍ਰੀ ਕਰਿਆ ਔਰ ਪਠਾਨਕੋਟ ਤੱਕ ਘੋੜੀਆਂ ਆਈਆਂ ਜੀ ਇਹਦੇ ਕੋਲੇ 57 ਘੋੜੀਆਂ ਸੀ ਇੱਕ ਮਿੰਟ ਕੋਲੇ 20 ਦਿਨਾਂ 'ਚ ਹਾਂ 20 ਦਿਨਾਂ 'ਚ 20 ਦਿਨਾਂ 'ਚ ਔਰ ਸਾਡੇ ਕੋਲੇ ਬੜੇ ਦੂਰੋਂ ਦੂਰੋਂ ਲੋਕ ਆਏ ਜੀ ਸਾਨੂੰ ਫੋਨ ਵੀ ਬਹੁਤ ਲੋਕਾਂ ਦੇ ਆਏ ਜੀ ਨਹੀਂ ਕਿਵੇਂ ਦਿਨ ਨਹੀਂ ਤੁਹਾਨੂੰ ਤੰਗ ਕੀਤਾ ਲੋਕਾਂ ਨੇ ਵੀ ਬਾਈ ਨਹੀਂ ਮਾੜਾ ਮੋਟਾ ਕਰਿਆ ਲੋਕਾਂ ਨੇ ਫਿਰ ਅਸੀਂ ਖੈਰ ਹੁਣ ਇੱਕਵੇਂ ਦਿਨ ਵੀ ਚੱਲ ਹੀ ਗਏ ਸੀ ਵਿੱਚ ਹੀ ਮਤਲਬ ਫਿਰ ਅਸੀਂ ਉਦੋਂ ਬਾਅਦ ਕਈ ਆ ਗਏ ਯਾਰ ਇੱਕ ਤਾਂ 21 ਦਿਨ ਟੱਪੇ ਸੀ ਚੱਲ ਯਾਰ ਤੂੰ ਫੀਸ ਘੱਟ ਦੇ ਦੀ ਸਾਡੀ 21,000 ਹੈ ਫਿਰ ਜਿਵੇਂ ਕਿਸੇ ਨੂੰ ਚੱਲਦਾ ਰਿਹਾ ਹੌਲੀ ਹੌਲੀ ਸਾਨੂੰ ਬਾਹਰ ਤੋਂ ਵੀ ਬਹੁਤ ਫੋਨ ਆਏ ਲੋਕਾਂ ਦੇ ਵੀ ਯਾਰ ਤੁਸੀਂ ਬਹੁਤ ਵਧੀਆ ਕੰਮ ਕਰਿਆ ਆਪਾਂ ਨੂੰ ਪੰਜਾਬ ਨੂੰ ਉਹ ਮਤਲਬ ਇਸ ਤਰ੍ਹਾਂ ਆਉਣਾ ਚਾਹੀਦਾ ਅੱਗੇ ਲੋਕਾਂ ਨੂੰ ਵੀ ਜਿਹੜੇ ਅਫੋਰਡ ਕਰ ਸਕਦੇ ਆ ਕੁਛ ਵੀ ਚਲੋ ਵੀ ਕਿਸੇ ਦਾ ਸ਼ੌਂਕ ਕੱਚਾ ਨਾ ਰਿਹਾ ਜੇ ਕਿਤੇ ਪੈਸਿਆਂ ਕੋਲੋਂ ਤੇ ਇਹ ਮਤਲਬ ਹੂ ਬਹੂ ਇਹ ਰਾਜਹੰਸ ਦੀ ਕਾਪੀ ਹੈ ਜੀ ਮਤਲਬ ਰਾਜਹੰਸ ਵੀ ਕਾਪ ਦੇ ਅਪਣਾ ਹੈ ਉਹਦੀ ਬਿਲਕੁਲ ਕਾਪੀ ਹੈ ਈਵਨ ਉਹਦੇ ਕੰਨ ਉਹਦਾ ਉਹਦੇ ਸਾਈਡ ਦੀ ਜੇ ਉਹਨੂੰ ਲਕੋਲੀਏ ਤੈਨੂੰ ਕੱਢ ਲਈਏ ਤਾਂ ਬੰਦਾ ਭੁਲੇਖਾ ਖਾ ਸਕਦਾ ਜੀ ਔਰ ਡੀਐਨਏ ਕਲੀਅਰ ਹੈ ਜਿਹਦਾ ਹਾਂ ਮੇਰੇ ਹਿਸਾਬ ਨਾਲ ਇਹ ਹੈਗਾ ਇਹ ਹੈਗੀ ਆ ਉਦੈਪੁਰ ਪੈਲਸ ਲਾਈਨ ਹੈ ਨਾ ਬਾਈ ਇਹ ਉਦੈਪੁਰ ਪੈਲਸ ਲਾਈਨ ਹੈ ਹਾਂਜੀ ਔਰ ਇਹਦੀ ਮਾਂ ਅਲੀਸ਼ਾਨ ਲਾਈਨ ਦੀ ਸੀ ਉਹ ਇਹਦੀ ਮਾਂ ਵੀ ਬਹੁਤ ਉਹਨਾਂ ਸਮੇਂ 'ਚ ਬੜੀ ਮਹਿੰਗੀ ਵਿਕੀ ਸੀ ਹੁਣ ਤਾਂ ਖੈਰ ਘੋੜਿਆਂ ਦਾ ਇਹ ਲਿਆਏ ਸੀ ਤੁਸੀਂ ਹਾਂਜੀ ਇਹ ਲਿਆਈ ਸੀ ਇਹ ਮੁੱਲ ਲੈਂਦਾ ਨਹੀਂ ਸਾਡੇ ਨਾਲ ਰਿਸ਼ਤੇਦਾਰਾਂ ਕੋਲੇ ਹੋਇਆ ਸੀ ਅਸੀਂ ਛੋਟਾ ਹੀ ਲੈ ਕੇ ਆਏ ਸੀ ਇਹ ਹੁਣ ਹੋ ਗਿਆ ਅਸੀਂ ਬਰੀਡ ਕਰਵਾਈ ਸੀ ਅਸੀਂ ਬਰੀਡ ਕਰਵਾਈ ਸੀ 40 ਕੁ ਮਹੀਨਿਆਂ ਦਾ ਹੁਣ ਹੋਇਆ ਲਗਭਗ ਜੀ 40 ਕੁ ਮਹੀਨੇ ਦੀ ਉਮਰ ਹੋਣੀ ਤੇ ਪਹਿਲਾਂ ਸਾਡੇ ਰਿਸ਼ਤੇਦਾਰਾਂ ਦੇ ਘਰੇ ਬਰੀਡ ਹੋਇਆ ਸੀ ਸਾਡੇ ਵੇਖਣ 'ਚ ਤਾਂ ਫਿਰ ਉਹਨਾਂ ਦੇ ਘਰੇ ਰਿਹਾ ਉਹ ਮਤਲਬ ਕੁਛ ਮਹੀਨੇ ਡੇਢ ਪੌਣੇ ਦੋ ਸਾਲ ਉਹਨਾਂ ਦੇ ਘਰੇ ਰਿਹਾ ਬਾਕੀ ਫਿਰ ਅਸੀਂ ਉਹ 2 ਕੁ ਸਾਲਾਂ ਦਾ ਸੀ ਜਦੋਂ ਆਪਣੇ ਕੋਲੇ ਆ ਗਿਆ ਫਿਰ ਆਪੇ ਤਿਆਰ ਕਰੇ ਜੀ ਤਸੱਲੀ ਸੀਗੀ ਆਪਦੇ ਮਨ ਨੂੰ ਵੀ ਆਏ ਸਾਰੇ ਜੋ ਆਪਣੇ ਸਾਰੀ ਮਾਰਕਿੰਗ ਹੈ ਜੀ ਮੱਥੇ ਤੇ ਫੁੱਲ ਇੱਕ ਪੈਰ ਚਿੱਟਾ ਜੀ ਡਿਟੋ ਦੇ ਪਿਓ ਦੀ ਕਾਪੀ ਹੈ ਜੀ ਮਾਰਕਿੰਗ ਉਹ ਤਾਂ ਜੋ ਡੀਐਨਏ ਹੋ ਗਿਆ ਜੀ ਕਦੇ ਨਹੀਂ ਹੁਣ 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 ਕਿੰਨੀ ਫੀਸ ਆ ਇਹਦੀ 21,000 ਹੁਣ 21,000 ਹਾਂਜੀ ਕੋਈ ਇਹਦੇ ਚ ਵੀ ਅਸੀਂ ਮਾਨਤਨ ਕਰ ਦਿੰਨੇ ਜੀ ਕੋਈ ਬੰਦਾ ਇਸ ਤਰ੍ਹਾਂ ਦਾ ਜੀ ਕੋਈ ਕੋਈ ਆਪਾਂ ਨੂੰ ਉਹ ਜਿਹੜਾ ਬੰਦਾ ਫ੍ਰੀ ਕਰ ਸਕਦਾ ਮਾਨਤਨ ਤਾਂ ਫਰਕ ਨਹੀਂ ਪੈਂਦਾ ਤੁਸੀਂ ਸਹੀ ਗੱਲ ਹੈ ਬਾਈ ਜੀ ਹੈ ਨਾ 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 ਹਾਂ ਜਿਹੜਾ ਬੰਦਾ ਫ੍ਰੀ ਕਰ ਸਕਦਾ ਫਿਰ ਮਾਨਤਨ ਤਾਂ ਉਹਦੇ ਵਾਸਤੇ ਬੜੀ ਬੜੀ ਜਾਨਵਰਾਂ ਦੀ ਤੰਦਰੁਸਤੀ ਰੱਖੇ ਜੀ ਪਿਆਰ ਬਣੇ ਰਹਿਣ ਇਹ ਪੈਸੇ ਟਕੇ ਸਭ ਚੱਲਦੇ ਨੇ ਨਹੀਂ ਸੀ ਬਿਲਕੁਲ ਸ਼ੁਕਰ ਸ਼ੁਕਰ ਹੈ ਮਾਲਕ ਦਾ ਲੈ ਵੀ ਵੀਡੀਓ ਸ਼ੇਅਰ ਕਰ ਦਿਓ ਬਾਈ ਬਾਈ ਹੁਣੀ ਕਹਿੰਦੇ ਮਾਨਤਨ ਵਾਲੋਂ ਕੋਈ ਕਸਰ ਨਹੀਂ ਛੱਡਣੀ ਸ਼ਰਮਾ ਜੀ ਦਾ ਪਿੰਡ ਪੰਜਾਬਾ ਲੰਬੀ ਤੋਂ ਅਬੋਹਰ ਰੋਡ ਦੇ ਉੱਤੇ ਘੋੜੀ ਕਿਸੇ ਨੇ ਛੱਡ ਕੇ ਜਾਣੀ ਹੋਵੇ ਚੈੱਕ ਪਾਸ ਲੈ ਕੇ ਜਾਣੀ ਹੋਵੇ ਉਹ ਵੀ ਸੈਟਿੰਗ ਕਰ ਲਾਂਗੇ ਆਪਾਂ ਕੋਈ ਗੱਲ ਨਹੀਂ ਵੀ ਅਗਲਾ ਆਖੇ ਜੀ ਮੈਂ ਛੱਡ ਕੇ ਜਾਣੀ ਵੀ ਹਾਂ ਵੀ ਮਹੀਨੇ ਬਾਅਦ ਚੈੱਕ ਪਾਸ ਲੈਣੀ ਕੋਈ ਗੱਲ ਨਹੀਂ ਉਹ ਵੀ ਹੋ ਜੂ ਜੀ ਗੱਲ ਉਹ ਵੀ ਕਰ ਲੈਣਗੇ ਹਾਂ ਦੋਨਾਂ ਦੀ ਹਾਂ ਉਹ ਵੀ ਉਹਨਾਂ ਦਾ ਹੀ ਕਰ ਲੈਣਗੇ ਰਾਜਹੰਸ ਵਾਲੇ ਬੱਚੇ ਦਾ ਵੀ ਕਰ ਲੈਣਗੇ ਤੇ ਦੂਜੇ ਬਾਦਸ਼ਾਹ ਦਾ ਕਿਸੇ ਨੇ ਬੰਦੇ ਨੇ ਦੋ ਦਿਨ ਰਹਿਣਾ ਰਹਿ ਕੇ 36 ਘੰਟਿਆਂ ਦਾ ਜੰਪ ਕਰਾਉਣਾ ਹੈ 100 ਗੱਲ ਹੈ ਉਹਦੇ ਬੰਦੇ ਦੀ ਰਹਿਣ ਦੀ ਫੈਸਿਲਿਟੀ ਪੂਰੀ ਹੋਊਗੀ ਕੋਈ ਦਿੱਕਤ ਵਾਲੀ ਗੱਲ ਨਹੀਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਉਹ 'ਚ ਕੋਈ ਡਿੱਕਾ ਨਹੀਂ ਉਹ 1-2 ਦਿਨਾਂ ਵਾਸਤੇ ਕੋਈ ਚਾਰਜ ਨਹੀਂ ਪਰ ਜੇ ਤੁਸੀਂ ਚੈੱਕ ਪਾਸ ਵਾਲਾ ਉਹ ਪਸਾਉ ਕਰ ਲਾਂਗੇ ਉਹ ਕਰ ਲਾਂਗੇ ਨੋਟ ਕਰ ਲਓ ਸਕਰੀਨ ਦੇ ਉੱਤੇ ਆ ਵੀਡੀਓ ਨੂੰ ਸ਼ੇਅਰ ਕਰ ਦਿਓ ਬੰਦੇ ਬਹੁਤ ਘੈਂਟ ਆ ਕੇ ਤੁਸੀਂ ਜੇ ਇਧਰਲੇ ਪਾਸੇ ਆਉਣਾ ਮਿਲ ਕੇ ਜਾਣਾ ਬਾਈ ਹੁਣਾਂ ਨੂੰ ਪੱਕਾ ਇਹਦਾ ਪਰ ਨਹੀਂ ਕਰ ਲਓਣਾ ਕਿ ਪੰਜਾਬੀ ਪਿੰਡ ਵਾਲੇ ਪਾਸੇ ਆਉਣਾ ਤੁਸੀਂ ਲੰਬੀ ਵਾਲੇ ਪਾਸੇ ਆਉਣਾ ਬਾਈ ਹੁਣਾਂ ਨੂੰ ਮਿਲ ਕੇ ਜ਼ਰੂਰ ਜਾਣਾ ਜਿਉਂਦੇ ਰਹੋ ਇੱਕ ਗੱਲ ਨੂੰ ਗੌਰ ਨਾਲ ਨੋਟ ਕਰ ਲਓ ਸੱਜਣੋ ਬਾਈ ਹੁਣਾਂ ਕੋਲ ਪ੍ਰਵੀਨ ਸ਼ਰਮਾ ਜੀ ਕੋਲ ਰੋਸ਼ਨ ਸ਼ਰਮਾ ਬਾਈ ਹੁਣਾਂ ਕੋਲ ਦੋ ਘੋੜੇ ਆ ਇੱਕ ਘੋੜਾ ਬਾਦਸ਼ਾਹ ਜਿਹੜਾ ਤੁਹਾਡੇ ਸਾਹਮਣੇ ਤੁਰਿਆ ਆਉਂਦਾ ਇਹ ਘੋੜਾ ਜਿਹਦੀ 16,000 ਰੁਪਇਆ ਫੀਸ ਆ ਜਿਹੜਾ 4 ਥਾਵਾਂ ਤੋਂ ਸੱਜਣੋ ਚੈਂਪੀਅਨ ਆ ਅਤੇ ਦੂਸਰਾ ਘੋੜਾ ਜਿਹੜਾ ਉਹ ਸੁਖਬੀਰ ਬਾਦਲ ਸਾਹ ਵਾਲੇ ਰਾਜ ਹੰਸ ਘੋੜੇ ਦਾ ਉਦੈਪੁਰ ਪੈਲਸ ਲੈਣ ਦਾ ਘੋੜਾ ਹੈ ਉਹ ਅਤੇ ਉਹਦੀ ਫੀਸ ਆ ਜਿਹੜੀ ਸੱਜਣੋ 21,000 ਰੁਪਈਆ ਪਰ ਦੋਨਾਂ ਘੋੜਿਆਂ ਦੇ ਲਈ ਤੁਹਾਨੂੰ ਥਾਂ ਦੀ ਰਹਿਣ ਦੀ ਕੋਈ ਡਿੱਕਾ ਨਹੀਂ 1-2 ਦਿਨ ਜੇ ਰਹਿਣਾ ਵੀ ਪੈ ਜਾਂਦਾ ਕੋਈ ਪਰੇਸ਼ਾਨੀ ਖੁੱਲ੍ਹੇ ਦਿਲ ਵਾਲੇ ਬੰਦੇ ਆ
बेफिक्र होकर संपर्क कर लियो तो वीडियो शेयर कर दौ सपोर्ट कर दौ अपने परिवार च बंदे नवे जुड़े आ सपोर्ट करनी है तुन के।